कहो टल गुर सेविया तहने सहज सुभाव दर्शन परस्या गुरु के जन्म मरण दुख हुए सिफत खसंदी नूर अरसों पुरसों तुद डिठे सचे पातशाह मल जन्म जन्म दी सजन सचा पातशाह सिरसा हांदैशा इस पास बहथियां सोखिया सबना दा सजन सचा पातशाह सिरशाह जिस पास बहठिया सोहिया सबना दा सतनाम वाहिगुरु साहिब जीओ सोरठ महला चौथा आपे कंडा आप तराजी प्रवे आपे तोल तुलाया आपे साहो आपे वनजारा आपे वणज कराया आपे धरती साजी अन प्यार पिछे टंक चढ़ाया मेरे मन हर हर ध्याए सुख पाया हर हर नाम निधान है प्यारा गुर पूरा मीठा लाया रहाओ आपे धरती आप जल प्यारा आपे करे कराया आपे हुक्म वर्तदा प्यारा जल माटी मंदर खाया आपे ही पौ पाएदा प्यारा बन बकरी सिहों हंडाया आपे कास्ट आप हर प्यारा विच कास्ट अग्न रखाया आपे ही आप वर्तदा प्यारा पै अग्न ना सके जलाया आपे मार जीवाएं दा प्यारा सह लेंदे सब लवाया आपे तान दीमान है प्यारा आपे कार लाया ज्यों आप चलाए त्यों चलिए प्यारे ज्यों हर प्रभ मेरे पाया आपे जंती जंत है प्यारा
जन नानक बजह बजाया वाहिगुरु जी का खालसा वाहिगुरु जी की फतेह। सतगुरु गरीब नवाज सच्चे पातशाह जी दीन दुनिया के मालिक गुरता गद्दी ते विराजमान दस पातशाहियां दे पावन स्वरूप धन धन श्री गुरु ग्रंथ साहिब जी महाराज सच्चे पातशाह जी आप जी की कृपा का सदका गुरु नानक देव सच्चे पातशाह जी के दरों घरों वरसाए हुए महापुरुष संत बाबा हरनाम सिंह जी जिन्होंने आप गुरु उपदेश नूं कमाया गुरु शब्द की कमाई की और इस अस्थान दे उत्ते नाम सिमरन अभ्यास कमाई समागम आरंभ किए ताकि गुरमत दे जो सतगुरु जी की सिख्या है नाम जपना जीवन सफल करना अभ्यास करना अपने जीवन की बाजी नूं जितना ये घोल जिहड़ा है ये अखाड़ा सतगुरु नानक देव पातशाह जी ने दस पातशाह जी ने रचिया है और उन्हां वल्लों वरसाए हुए गुरमुखां ने गुरसिखां ने फिर इस जीवन नूं सफल करन वास्ते अगों इस तरह के केंद्र स्थापित किए हैं ताकि जीवां दा कल्याण हो सके जीवन सफल हो सके। सो अज सतगुरु जी की कृपा का सदका इस साल दे नाम अभ्यास कमाई सिमरन समागम का यह पहला दिन है जिदे विच कीर्तन कथा गुरबाणी दे पाठ और नाम सिमरन अभ्यास यह सारा कुछ चलना है। प्रयोजन इको ही है कि सुरती जिहड़ी है शब्द नाल जुड़ जाए और इस तरह के जिहड़े स्थान हुंदे हन उत्थे साध संगत जी शब्द की कमाई कीती हुंदी है शब्द की कमाई का असर हुंदा है उन्हां थावां दे उत्ते जिदे करके मन थोड़ी हिम्मत कीतियां थोड़ा जिहा उपराला कीतियां अपने आप जुड़न लग पैंदा है। शब्द ओही है गुरबाणी ओही है नाम अभ्यास ओही है आपां घर विच भी कर सकते हैं पर इन्हां थावां दी महत्ता की है विशेषता की है वह विशेषता है सत संगत जी कि जिस थां ते सिमरन किया जाता है सिमरन तीन प्रकार दीआं चीज़ां ते असर करता है उन्हां विच पहला है उन्हां जीवां ते असर करदा जिन्हां दे विच बुद्धि है सोच विचार है जिवें कि मनुख है सब तो पहले नंबर ते सिमरन उन्हां ते भी असर करदा जिन्हां दे अंदर बुद्धि है विचारदे ने उह पुछ भी सकदे ने क्यों है। मनुख इहदे विच बहुत जल्दी तरक्की कर सकता अगे बढ़ सकता है पर जिन्नी एदे अंदर मनुख दे अंदर एक कृपा कीती हुई है परमेश्वर ने कि मनुखा देह दे विच सुरती पाई हुई है जल्दी पकड़ कर लेंदी शब्द दी उतना एदे विच एक नुक्स भी है
ਜੇ ਇਹਦੀ ਬੁੱਧੀ ਤਰਕ ਵਾਲੇ ਪਾਸੇ ਚੱਲ ਪਏ ਤੇ ਫਿਰ ਇਹ ਕਿਤੇ ਪਹੁੰਚ ਵੀ ਨਹੀਂ ਸਕਦਾ। ਜੇ ਤਾਂ ਤਰਕ ਜਿਹੜਾ, ਤਰਕ ਵੈਸੇ ਸ਼ਬਦ ਹੈ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵਰਤਣ ਵਾਸਤੇ, ਵੈਸੇ ਤਾਂ ਤਰਕ ਸ਼ਬਦ ਹੈ ਔਰ ਵੇਦ ਪੁਰਾਣ ਕੋ ਤਰਕਣ ਲਾਗਾ, ਇਹ ਸ਼ਬਦ ਆਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਕਹਿੰਦੇ ਧਾਰਮਿਕ ਗ੍ਰੰਥਾਂ ਦੇ ਉੱਤੇ ਉਂਗਲਾਂ ਉਠਾਉਣ ਲੱਗ ਪੈਂਦਾ ਜਦੋਂ ਬੰਦਾ ਪੁੱਠੇ ਪਾਸੇ ਦੀ ਬੁੱਧੀ ਉਲਟੇ ਪਾਸੇ ਚਲੀ ਜਾਂਦੀ। ਗੁਰਮਤ ਦੇ ਵਿੱਚ ਇੱਕ ਸ਼ਬਦ ਵਰਤਿਆ ਗਿਆ, ਉਹਨੂੰ ਕਹਿੰਦੇ ਨੇ ਵਿਵੇਕ। ਵਿਵੇਕ ਦਾ ਮਤਲਬ ਹੈ ਸੱਤ ਅਤੇ ਅਸੱਤ ਨੂੰ ਅਲੱਗ ਕਰਨ ਦੀ ਸ਼ਕਤੀ ਅੰਦਰ ਪੈਦਾ ਹੋ ਜਾਂਦੀ ਮਨੁੱਖ ਦੀ ਬੁੱਧੀ ਦੇ ਅੰਦਰ। ਜਦੋਂ ਗੁਰੂ ਕਾ ਸ਼ਬਦ ਅੰਦਰ ਵਸਦਾ ਹੈ ਨਾ, ਟਿਕਦਾ ਹੈ ਆਪਣੇ ਆਪ ਹੀ, ਉਹਨੂੰ ਕਰਨਾ ਨਹੀਂ ਪੈਂਦਾ ਵੀ ਕਿਹੜੀ ਚੀਜ਼ ਮਾੜੀ ਹੈ ਤੇ ਕਿਹੜੀ ਚੰਗੀ ਹੈ, ਆਪਣੇ ਆਪ ਹੀ ਅਲੱਗ ਕਰੀ ਜਾਂਦੀ। ਉਹਨੂੰ ਹੰਸ ਬਿਰਤੀ ਕਿਹਾ ਹੈ। ਹੰਸ ਬਿਰਤੀ ਦੇ ਵਿੱਚ ਸੱਤ ਤੇ ਅਸੱਤ ਦਾ ਨਖੇੜਾ ਹੋ ਜਾਂਦਾ। ਸੱਤ ਦਾ ਮਤਲਬ ਹੁੰਦਾ ਜੋ ਚੀਜ਼ ਸਦਾ ਹੀ ਕਾਇਮ ਰਹੇ, ਜੋ ਕਦੀ ਖਤਮ ਨਾ ਹੋਵੇ, ਨਾ ਘਟੇ ਨਾ ਵਧੇ, ਉਹਨੂੰ ਸੱਤ ਕਹਿੰਦੇ ਨੇ। ਅਸੱਤ ਉਹਨੂੰ ਕਹਿੰਦੇ ਨੇ ਜੋ ਬਣਦੀ ਏ ਤੇ ਘਟਦੀ ਵੱਧਦੀ ਔਰ ਮਿਟ ਜਾਂਦੀ, ਉਹਨੂੰ ਅਸੱਤ ਕਹਿੰਦੇ। ਦੁੱਖ ਕਾਹਦਾ ਹੈ? ਦੁੱਖ ਇਸ ਚੀਜ਼ ਦਾ ਗੁਰਬਾਣੀ ਦੇ ਅਨੁਸਾਰ ਹੈ ਕਿ ਮਨੁੱਖ ਦਾ ਮਨ ਅਸੱਤ ਚੀਜ਼ਾਂ ਨਾਲ ਜੁੜਿਆ ਹੋਇਆ, ਜਿਹੜੀਆਂ ਘਟਦੀਆਂ ਵੱਧਦੀਆਂ ਨੇ, ਬਣਦੀਆਂ ਨੇ, ਮਿਟ ਜਾਂਦੀਆਂ ਨੇ, ਫਿਰ ਬਣਦੀਆਂ ਨੇ, ਫਿਰ ਮਿਟਦੀਆਂ ਨੇ। ਹੁਣ ਜਦੋਂ ਉਹ ਚੀਜ਼ਾਂ ਬਣਦੀਆਂ ਨੇ ਉਦੋਂ ਖੁਸ਼ੀ ਆਉਂਦੀ ਹੈ, ਜਦੋਂ ਮਿਟਦੀਆਂ ਨੇ ਉਦੋਂ ਗਮੀ ਆਉਂਦੀ। ਉਹਨਾਂ ਦੇ ਨਾਲ ਬੁੱਧੀ ਜੁੜ ਗਈ, ਮਨ ਜੁੜ ਗਿਆ ਹੈ। ਇਸ ਕਰਕੇ ਗੁਰੂ ਸਾਹਿਬ ਨੇ ਦੂਜੇ ਪਾਸੇ ਹੈ ਸੱਤ ਵਸਤੂ ਪਰਮੇਸ਼ਰ ਦਾ ਨਾਮ ਜਿਹੜਾ ਹੈ ਸਦਾ ਕਾਇਮ ਰਹਿਣ ਵਾਲਾ, ਉਹਦੇ ਨਾਲ ਗੁਰੂ ਕੇ ਸਵਾਰੇ ਹੋ ਜਿਨ੍ਹਾਂ ਦੀ ਸੁਰਤੀ ਜੁੜ ਗਈ ਹੈ ਨਾਮ ਦੇ ਨਾਲ। ਉਹ ਫਿਰ ਮਹਾਰਾਜ ਕਹਿੰਦੇ ਨੇ ਨਾ ਉਹ ਮਰੇ ਨਾ ਹੋਵੇ ਸੋਗ। ਸੋਗ ਸਿਰਫ ਉਹਨਾਂ ਨੂੰ ਨਹੀਂ ਹੁੰਦਾ ਇਸ ਦੁਨੀਆਂ ਵਿੱਚ, ਬਾਕੀ ਸਾਰੀ ਦੁਨੀਆਂ ਸੋਗ ਵਿੱਚ ਫਸੀ ਹੋਈ। ਸੋਗ ਕਿੰਨਾ ਨੂੰ ਨਹੀਂ ਹੁੰਦਾ? ਜਿਨ੍ਹਾਂ ਦੀ ਬੁੱਧੀ ਉਸ ਨਾਮ ਦੇ ਨਾਲ ਜੁੜ ਗਈ ਹੈ, ਜੋ ਨਾਮ ਸਦਾ ਹੀ ਇੱਕੋ ਸਾਰ ਰਹਿੰਦਾ ਲਗਾਤਾਰ, ਉਹਨਾਂ ਨੂੰ ਸੁੱਖ ਹੈ ਇਸ ਸੰਸਾਰ ਦੇ ਵਿੱਚ। ਹੋਰ ਕੋਈ ਰਸਤਾ ਸੁੱਖ ਦਾ ਹੈ ਹੀ ਨਹੀਂ ਹੈ। ਇਸ ਕਰਕੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵਿਵੇਕ ਬੁੱਧੀ। ਵਿਵੇਕ ਬੁੱਧੀ ਦਾ ਮਤਲਬ ਹੁੰਦਾ ਹੈ ਹੰਸ ਬਿਰਤੀ। ਹੰਸ ਬਿਰਤੀ ਦਾ ਮਤਲਬ ਹੈ ਦੋਵਾਂ ਚੀਜ਼ਾਂ ਨੂੰ ਅਲੱਗ ਅਲੱਗ ਕਰਨ ਦੀ ਸ਼ਕਤੀ ਨਾਮ ਨਾਲ ਪੈਦਾ ਹੋ ਜਾਂਦੀ ਕਿ ਕਿਹੜੀ ਚੀਜ਼ ਮੇਰੀ ਹੈ ਤੇ ਕਿਹੜੀ ਚੀਜ਼ ਮੇਰੀ ਨਹੀਂ। ਹੁਣ ਅਸੀਂ ਭਰਮ ਵਿੱਚ ਜਿਉਂਦੇ ਹਾਂ, ਭਰਮ ਕਰਕੇ ਜਿਹੜੀਆਂ ਚੀਜ਼ਾਂ ਮੇਰੇ ਕੰਮ ਨਹੀਂ ਆਉਣ ਵਾਲੀਆਂ ਉਹ ਮੈਨੂੰ ਆਪਣੀਆਂ ਲੱਗਦੀਆਂ। ਜੋ ਮੇਰੇ ਕੰਮ ਨਹੀਂ ਆਉਣੀਆਂ ਚੀਜ਼ਾਂ, ਜੋ ਮੇਰੇ ਨਾਲ ਨਹੀਂ ਨਿਭਣੀਆਂ, ਉਹ ਆਪਣੀਆਂ ਲੱਗਦੀਆਂ ਨੇ। ਜਿਹੜੀ ਨਾਲ ਨਿਭਣੀ ਉਹ ਬੇਗਾਨੀ ਲੱਗਦੀ। ਸਭ ਕੁਛ ਆਪਣਾ, ਇੱਕ ਰਾਮ ਪਰਾਇਆ, ਸਿਰਫ ਰੱਬ ਉਪਰਾ ਲੱਗਦਾ ਹੈ, ਸਭ ਕੁਝ ਆਪਣਾ ਲੱਗਦਾ ਹੈ। ਨਿੱਜੀ ਤੌਰ ਤੇ ਮਨੁੱਖ ਜਿਹੜੀ ਚੀਜ਼ ਦੇ ਨਾਲ ਅਟੈਚਮੈਂਟ ਰੱਖਦਾ, ਜਿਹਦੇ ਨਾਲ ਜੁੜਿਆ ਹੋਇਆ, ਉਹ ਸੰਸਾਰ ਹੈ। ਸੰਸਾਰ ਦੇ ਵਿੱਚ ਬੁੱਧੀ ਇਹਨੂੰ ਸਦਾ ਕਾਇਮ ਰਹਿਣ ਵਾਲੀ ਵਸਤੂ ਮੰਨ ਲੈਂਦੀ, ਇਹਦੇ ਵਿੱਚ ਫਸੀ ਰਹਿੰਦੀ। ਤੇ ਨਾਮ ਕੀ ਕਰਦਾ? ਜਿਉਂ ਜਿਉਂ ਗੁਰੂ ਕਾ ਸ਼ਬਦ ਇਸ ਤਰ੍ਹਾਂ ਜਪਦਿਆਂ ਜਪਦਿਆਂ, ਅਭਿਆਸ ਕਰਦਿਆਂ ਕਰਦਿਆਂ, ਨਾਮ ਜਪਦਿਆਂ ਜਪਦਿਆਂ ਮਨ ਦੇ ਅੰਦਰ ਵਿਵੇਕ ਬੁੱਧੀ ਦਾ ਪ੍ਰਕਾਸ਼ ਹੁੰਦਾ। ਵਿਵੇਕ ਬੁੱਧੀ ਦੇ ਪ੍ਰਕਾਸ਼ ਤੋਂ ਬਾਅਦ ਆਪਣੇ ਆਪ ਹੀ ਸੁਰਤੀ ਸੰਸਾਰ ਦੇ ਵਿੱਚੋਂ ਨਿਕਲਣੀ ਸ਼ੁਰੂ ਹੋ ਜਾਂਦੀ। ਬਾਹਰ ਪਦਾਰਥਾਂ ਦੇ ਵਿੱਚੋਂ ਅਟੈਚਮੈਂਟ ਉਹਦੀ ਘਟਣੀ ਸ਼ੁਰੂ ਹੋ ਜਾਂਦੀ ਆਪਣੇ ਆਪ। ਬਾਕੀ ਆ ਜਿਹੜੇ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਨੇ, ਇਹਨਾਂ ਦੇ ਨਾਲੋਂ ਵੀ ਨਾਮ ਜਿਹੜਾ ਹੈ, ਨਾਮ ਦੀ ਦਵਾਈ ਜਿਉਂ ਜਿਉਂ ਅੰਦਰ ਜਾਂਦੀ ਤੇ ਬੰਦੇ ਨੂੰ ਹੋਸ਼ ਆਉਂਦੀ ਜਾਂਦੀ, ਉਹਦੀ ਅੱਖ ਖੁੱਲਦੀ ਜਾਂਦੀ, ਅੱਖਾਂ ਖੁੱਲ ਜਾਂਦੀਆਂ ਉਹਦੀਆਂ ਵੀ ਮੇਰਾ ਕੀ ਹੈ, ਹੁਣ ਅੱਖ ਤੋਂ ਬਿਨਾਂ ਤੇ ਜੀਵਨ ਕੁਝ ਹੈ ਹੀ ਨਹੀਂ ਆ। ਵੇਖੋ ਅੱਖ ਕਿੰਨੇ ਸੰਗਤ ਆਈ ਅੱਖਾਂ ਬਣਾਉਣ ਵਾਸਤੇ, ਕਿਉਂ ਅੱਖ ਤੋਂ ਬਿਨਾਂ ਜੀਵਨ ਚੱਲਣਾ ਬੜਾ ਔਖਾ ਹੈ। ਇਹ ਯਾਦ ਰੱਖਣਾ ਚਾਹੀਦਾ ਹੈ
ਜਿਵੇਂ ਬਾਹਰਲੀ ਅੱਖਾਂ ਤੋਂ ਬਿਨਾਂ ਬਾਹਰਲਾ ਜੀਵਨ ਬਹੁਤ ਔਖਾ ਹੈ, ਉਸੇ ਤਰ੍ਹਾਂ ਅੰਦਰਲੀ ਗਿਆਨ ਦੀ ਅੱਖ ਤੋਂ ਬਿਨਾਂ ਮਨੁੱਖ ਦਾ ਅੰਦਰ ਜਿਉਣਾ ਬਹੁਤ ਔਖਾ ਦੁਬਰ ਹੈ। ਮਹਾਰਾਜ ਕਹਿੰਦੇ ਅੰਦਲਾ ਸ਼ਬਦ ਵਰਤਿਆ ਉਹਦੇ ਵਾਸਤੇ, ਇਹਦੀ ਅੱਖ ਹੀ ਨਹੀਂ ਹੈ। ਉਹ ਅੱਖ ਕਿਹੜੀ? ਅੰਦਰ ਗੁਰੂ ਕੇ ਸ਼ਬਦ ਦੀ ਅੱਖ ਹੈ। ਜੇ ਅੰਦਰ ਗੁਰੂ ਕਾ ਸ਼ਬਦ ਹੈ ਹੀ ਨਹੀਂ ਤੇ ਅੱਖ ਤੋਂ ਰਹਿਤ ਹੈ, ਅੱਖਹੀਣ ਹੈ, ਇਹਨੂੰ ਨਜ਼ਰ ਨਹੀਂ ਆਉਂਦਾ। ਅੱਖ ਤੋਂ ਬਿਨਾਂ ਪਤਾ ਨਹੀਂ ਲੱਗਦਾ, ਕੀ ਪਤਾ ਮਿੱਟੀ ਨੂੰ ਸੋਨਾ ਸਮਝ ਕੇ ਡਲਾ ਹੱਥ ਵਿਚ ਆ ਗਿਆ ਤੇ ਚੁੱਕ ਕੇ ਜੇਬ ਵਿਚ ਪਾ ਰਿਹਾ, ਕਿਉਂਕਿ ਅੱਖ ਕੋਈ ਨਹੀਂ। ਇਸ ਤਰ੍ਹਾਂ ਸਾਡੇ ਅੰਦਰ ਅੱਖ ਨਾ ਹੋਣ ਕਰਕੇ ਅਸੀਂ ਉਹਨਾਂ ਚੀਜ਼ਾਂ ਨੂੰ ਪਕੜ ਕੇ ਆਪਣਾ ਬਣਾ ਲੈਂਦੇ ਹਾਂ ਜੋ ਮਿੱਟੀ ਹੈ, ਜੋ ਸਾਡੀਆਂ ਨਹੀਂ ਹਨ। ਉਹਦੇ ਵਿਚ ਸੁਰਤੀ ਫਸ ਜਾਂਦੀ, ਉਹਦੇ ਵਿਚ ਮਨ ਇੰਨਾ ਜੁੜ ਜਾਂਦਾ ਕਿ ਪਰਤ ਕੇ ਉਹਦੇ ਵਿਚੋਂ ਨਿਕਲਣਾ ਹੀ ਮੁਸ਼ਕਿਲ ਹੋ ਜਾਂਦਾ। ਨਾਮ ਕਾਹਦੇ ਵਾਸਤੇ ਜਪਣਾ, ਸਿਮਰਨ ਕਾਹਦੇ ਵਾਸਤੇ ਕੀਤਾ ਜਾਂਦਾ ਹੈ, ਅਭਿਆਸ ਕਾਹਦੇ ਵਾਸਤੇ ਕੀਤਾ ਜਾਂਦਾ ਹੈ ਕਿ ਉਹ ਜਿਹੜੀ ਪਕੜ ਹੈ ਸੰਸਾਰ ਦੀ, ਜਿਹਦੇ ਵਿਚ ਜਨਮਾਂ ਜਨਮਾਂ ਤੋਂ ਸੁਰਤੀ ਫਸੀ ਹੋਈ ਏ, ਪਕੜੀ ਹੋਈ ਏ, ਬੰਨੀ ਹੋਈ, ਉਹਦੇ ਵਿਚੋਂ ਕਿਸੇ ਤਰੀਕੇ ਦੇ ਨਾਲ ਇਹਦੀ ਸੁਰਤੀ ਜਿਹੜੀ ਏ ਖੁੱਲਣੀ ਸ਼ੁਰੂ ਹੋ ਜਾਏ, ਬਾਹਰ ਨਿਕਲਣੀ ਸ਼ੁਰੂ ਹੋ ਜਾਏ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾ ਹਿਨ ਮੀਤ, ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾ ਹਿਨ ਭੀਤ। ਕਹਿੰਦੇ ਇਸ ਤਰ੍ਹਾਂ ਸਾਡੇ ਮਨ ਦੇ ਉੱਤੇ ਸੰਸਾਰ ਛੱਪ ਗਿਆ ਬਿਲਕੁਲ, ਜਿਵੇਂ ਕੋਈ ਚੀਜ਼ ਕੰਧ ਦੇ ਵਿੱਚ ਜਿਵੇਂ ਮੂਰਤ ਛੱਪੀ ਹੁੰਦੀ ਹੈ ਬਿਲਕੁਲ। ਹੁਣ ਮੂਰਤ ਨੂੰ ਤੇ ਕੰਧ ਨੂੰ ਵੱਖਰੇ ਕਰਨਾ ਬੜਾ ਔਖਾ। ਤੁਸੀਂ ਕੰਧ ਦੇ ਵਿੱਚ ਤੁਸੀਂ ਸਾਧ ਸੰਗਤ ਜੀ ਇਸ਼ਤਿਹਾਰ ਲਾ ਦਿਓ ਕੋਈ, ਆ ਤੁਸੀਂ ਵੇਖੇ ਹੋਣੇ ਨੇ ਇਸ਼ਤਿਹਾਰ ਲੱਗੇ ਕੰਧਾਂ ਦੇ, ਜਦੋਂ ਲਾਓ ਉਦੋਂ ਤਾਂ ਸਾਬਤ ਹੁੰਦਾ, ਜਦੋਂ ਲਾਉਣਾ ਹੋਵੇ ਤੇ ਪਾਟ ਜਾਂਦਾ ਨਾਲ, ਅੱਧਾ ਨਾਲ ਰਹਿ ਜਾਂਦਾ ਤੇ ਅੱਧਾ ਹੱਥਾਂ ਵਿੱਚ ਆ ਜਾਂਦਾ। ਇਸ ਤਰ੍ਹਾਂ ਮਨ ਹੋਇਆ ਪਿਆ ਸੰਸਾਰ ਦੇ ਵਿੱਚ। ਸਿਮਰਨ ਜਿਹੜਾ ਹੈ ਉਹ ਉਸ ਮਾਇਆ ਦੇ ਛਾਪੇ ਨੂੰ, ਮਾਇਆ ਦੇ ਪ੍ਰਭਾਵ ਨੂੰ, ਪਦਾਰਥ ਦੇ ਜੋ ਸਾਡੀ ਨਹੀਂ ਉਹਨੂੰ ਲਾਉਣਾ ਸ਼ੁਰੂ ਕਰ ਦਿੰਦਾ ਹੌਲੀ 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 ਹੌਲੀ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤਾ ਉਤਰ ਸਕੇ। ਜਿਵੇਂ ਸਰੀਰ ਪਾਣੀ ਦੇ ਨਾਲ ਪਵਿੱਤਰ ਹੁੰਦਾ, ਧੋਪਦਾ, ਸ਼ੁੱਧ ਹੁੰਦਾ, ਇਸ ਤਰ੍ਹਾਂ ਸੁਰਤੀ ਦੇ ਅੰਦਰ ਜਿਉਂ ਜਿਉਂ ਸ਼ਬਦ ਦੀ ਆਵਾਜ਼ ਜਾਂਦੀ ਹੈ। ਸ਼ਬਦ ਦੀ ਆਵਾਜ਼, ਹੋਰ ਨਾਮ ਕਿਹਨੂੰ ਕਹਿੰਦੇ ਨੇ? ਸ਼ਬਦ ਦੀ ਆਵਾਜ਼ ਨੂੰ ਨਾਮ ਕਹਿੰਦੇ ਨੇ। ਦੋ ਤਰ੍ਹਾਂ ਦਾ ਨਾਮ ਹੈ, ਵਰਣਾਤਮਕ ਤੇ ਧੁਨਾਤਮਕ। ਵਰਣਾਤਮਕ ਸ਼ਬਦ ਤੁਸੀਂ ਪੜ੍ਹ ਸਕਦੇ ਹੋ ਇਹਨਾਂ ਅੱਖਾਂ ਦੇ ਨਾਲ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸਰੂਪ ਹੈ, ਉਹ ਵਰਣਾਤਮਕ ਨਾਮ ਹੈ ਪਹਿਲਾ। ਆ ਵਾਹਿਗੁਰੂ ਤੁਸੀਂ ਸਕਰੀਨ ਦੇ ਉੱਤੇ ਲਿਖਿਆ ਹੋਇਆ ਵਾਹਿਗੁਰੂ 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 ਵਾਹਿ ਜੀਓ, ਇਹ ਵਰਣ ਅੱਖਰ ਨੇ, ਇਹਨੂੰ ਕਹਿੰਦੇ ਨੇ ਵਰਣਾਤਮਕ ਨਾਮ। ਧੁਨਾਤਮਕ ਨਾਮ ਕਿਹੜਾ? ਜਦੋਂ ਇਸ ਵਾਹਿਗੁਰੂ ਨੂੰ ਬੋਲਿਆ ਚੁੱਪ ਕਰਕੇ, ਅੱਖ ਬੰਦ ਕਰਕੇ ਤੇ ਅੰਦਰੋਂ ਆਵਾਜ਼ ਆ ਰਹੀ ਵਾਹਿਗੁਰੂ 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 ਦੀ, ਉਹਨੂੰ ਕਹਿੰਦੇ ਧੁਨ। ਧੁਨ ਮੈਨੇ ਆਵਾਜ਼। ਉਸ ਆਵਾਜ਼ ਨੂੰ, ਉਹ ਆਵਾਜ਼ ਜਿਹੜੀ ਏ ਉਹ ਨਿਰਾਕਾਰ ਹੈ, ਇਹ ਆਕਾਰ ਵਾਲਾ ਹੈ। ਇਹ ਵਾਹਿਗੁਰੂ ਲਿਖਿਆ ਹੋਇਆ ਜਿਹੜਾ ਉੱਤੇ ਆਕਾਰ ਵਾਲਾ ਹੈ, ਪਰ ਆਵਾਜ਼ ਦਾ ਤੇ ਆਕਾਰ ਕੋਈ ਨਹੀਂ ਨਾ। ਜੇ ਆਕਾਰ ਵਾਲੀ ਚੀਜ਼ ਹੋਵੇ, ਆ ਸਾਹਮਣੇ ਤੁਹਾਡੇ ਮਾਇਕ ਕੁਝ ਹੈ, ਇਹ ਆਕਾਰ ਹੈ, ਇਹਨੂੰ ਤੁਸੀਂ ਹੱਥ ਵਿੱਚ ਫੜ ਸਕਦੇ ਹੋ, ਤਾਂ ਜਿਹੜਾ ਵਾਹਿਗੁਰੂ ਜਦੋਂ ਲਿਖਿਆ ਹੁੰਦਾ ਉਦੋਂ ਆਕਾਰ ਵਾਲਾ ਹੁੰਦਾ ਹੈ। ਇਸ ਲਈ ਗੁਰੂ ਵਿੱਚ ਦੋ ਗੁਣ ਹੋਣੇ ਚਾਹੀਦੇ ਨੇ, ਗੁਰੂ ਆਕਾਰ ਵਾਲਾ ਵੀ ਹੋਣਾ ਚਾਹੀਦਾ ਤੇ ਨਿਰਾ ਆਕਾਰ ਵੀ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਵਿੱਚ ਦੋਵੇਂ ਗੁਣ ਨੇ। ਜਦੋਂ ਦਰਸ਼ਨ ਕਰੋਗੇ, ਮੱਥਾ ਟੇਕੋਗੇ, ਅੱਖਰ ਪੜੋਗੇ, ਉਦੋਂ ਆਕਾਰ ਵਾਲਾ ਗੁਰੂ, ਇਹ ਆਕਾਰ ਹੈ ਮਹਾਰਾਜ। 14 ਸੁੱਤੀ ਅੰਗ ਨੇ, ਜਿਲਦ ਹੈ, ਸਾਰਾ ਕੁਝ, ਇਹ ਗੁਰੂ ਦਾ ਆਕਾਰ ਹੈ। ਮਹਾਰਾਜ ਕਹਿੰਦੇ ਆਕਾਰ ਦੇ ਕੋਲ ਆ ਕੇ ਤੂੰ ਫਿਰ ਨਿਰਾਕਾਰ ਨੂੰ ਲੱਭਣਾ ਜਿਹਦਾ ਕੋਈ ਆਕਾਰ ਨਹੀਂ। ਕਿਉਂ?
तेरा अपना भी कोई आकार नहीं है। मनुख भी दो चीजा का बनिया हुआ। आप बाहर बैठे हैं, सारे दिस रहे हैं भी फलाना आया फलाना सिंह, एक दूजे को पछाणते ने, आए साल समागम आते। आकार है, ये आकार है साडा, पर इस आकार नू चला कौन रहा है जिदा कोई आकार नहीं, निराकार मन कैमरे की पकड़ विच नहीं आता, कैमरे की पकड़ विच नहीं आता। हुण बहुत सारिया खोजा निकलिया ने कि मनुख के मन नू पढ़िया जा सके, साइंस इथों तक चली गई, तां इतों अगे नहीं जा सकी भी इहदे मन दे विच की चलदा रहे। नारकू टैसट, नारकू टैसट करा दिओ बंदा बोलना, जां इस तरह के नशे ने जिन्हां नशियां दे नाल मनुख अपने मन नू बाहर उगल दिंदा, बाहर कढ दिंदा। आम तौर पर अचेतन मन के जिहड़ा पिया होया उन्हूं बाहर कढ देना। कुछ नशे ऐसे ने, जिवें भंग है, भंग दे विच की है, मनुख दा अंदर जो कुछ उहदे गल्लां दबियां होईयां ने मूंह बोली जांदा, उहनूं ब्रेक लाउणी आउंदी ही नहीं वी कित्थे रुकणा, बाहर कढ देना बाहर। जो अंदर साढ़े गल्लां होणगियां, शराबी बंदा कहेगा कई बारी वह गल्लां जिहड़ियां नप के रखदा वह शराब पी के बाहर कढ दिंदा, प्रगट हो जांदियां। क्यों? वह मनुख दे अचेतन दे विच, जो अचेतन मन है इहदा जिहदे थल्ले असीं जिहनूं असीं पकड़ के दब के रखिया होया, उत्थे महाराज कहिंदे ने उहदे उत्ते जा के अभ्यास कर जिथे तेरा अचेतन चुप करके बैठा होया। अचेतन मन उत्थे सिमरन उत्थे हुंदा है, इत्थे जाप हुंदा है। आपां जपांगे वाहिगुरू वाहिगुरू जपांगे, जदों वाहिगुरू वाहिगुरू साइलेंट हो जाएगा, चुप कर जाएगा, ज्यों ज्यों अंदर जाएगा मनुख अपने आपे दे विच, क्योंकि मनुख निराकार ही है, आकार वाला तो है ही नहीं। ज्यों ज्यों अपने अंदर चला जाएगा, शब्द द्वारा ही जा सकता, होर कोई तरीका नहीं। जदों आए जाएगा ना अंदर, पहला तो मन नहीं पार नहीं होने देना, मन ही नहीं पार होने देना। आप इतने बहने तुम वेखोगे मन ही कदी इतने, तो चलो कृपा है भी आए साल स्पैशल आते नाम जपन वाले, इतने आम दिमान दवाना वेखो तो वह बहते रहे, कौन मत्था टेकदा है, कौन बैठा है, इधर कौन है, उधर कौन है। ये पहला तो मन नू ही बंदा पार नहीं करता, जो मन नू पार कर गया। असी कथा करने असी सारी संगत साडे सामने होंगी, दिसदा रहिंदा ना, कई पांच मिनट बाद घड़ी बहिंदे ने भी किन्ना टाइम हो गया, पांच मिनट बाद। हुण तां गुरुद्वारियां दा हाल ही नहीं रहा, लोकी फोन करदे तुसी हैरान होवोगे। मैं थोड़े दिन हुए एक बड़े वड्डे थां ते भरी संगत दे विच एक आम सिख नूं नहीं वेख्या, जिहड़ा देग वरता रहा सी ना, देग प्रसाद वरता रहा सी, प्रसाद वरतांदिआं उहनूं फोन आ गया, उत्थे खलोते खलोते ने फोन कढ दिया, ते प्रसाद वरतांदा संगत दे विच ही फोन सुण लग पिआ। दसो ये गुरुद्वारे दा तरीका? सिख पंथ की सर्वोच्च स्थान है, उत्थे फोन सुनी जाता। क्यों? इन्हां चीजां दी ट्रेनिंग, इन्हां चीजां दी क्लास गुरुद्वारियां विच नहीं लगती, नहीं दस्या जाता भी गुरुद्वारे किवें आईदा, किवें बईदा, किवें रहीदा, जोड़ा कित्थे लाउणा है, कित्थे तां सफाई रहेगी गुरु के दरबार दी, कित्थे जोड़ा लाउणा। साडा तो जी करता भी जे मौका लगे तो अंदर ही ले आईए, ये नहीं पता भी इतने संगत ने भी आके बहना आके नेड़े बिल्कुल। यह क्यों है? क्योंकि साडे विच असी उस तरह यानी कि सुचेत नहीं होंगे,
जागृत नहीं होंदे उस तरह जिवें सानू होना चाहिए। तां उत्ते जाके अचेतन मन दे विच पहला जदो जपदा पहला जाप है गुरु के शब्द का जाप किया जाता जपदा सिख जपदा जपदा फिर हौली हौली शब्द साइलेंस हुंदा है चुप हो जाता है अपने मन दे विच अंदर चला जाता अंदर जाके फिर जदों मन नू पार करना हुंदा उदो बहुत औखा समा हुंदा क्योंकि मन दे विचों जदों अचेतन विच चला गया उत्थे ते होर भी औखा है चेतन खुल गया ते ख्यालां दे भंडार खुल पैंदे ने अंदरों बंदे दे पुराने जन्मां दे ख्याल हुण दे कीते कम्मां दे ख्याल तस्वीरां निकल निकल के उहदे अंदरों बाहर नाम बाहर कढेगा जिहड़ा नशा है ना उह ते नशा ते आरजी तौर ते सिर्फ करदा है ना नाम जिहड़ा है नाम ने इस तरह कर देना भी जिवें कोई भांडा भरिया होया सी ना विच ते भांडे दे विच कई कुछ दबिया होया सी ते भांडा मुद्दा कर दिता उह नाम उहनूं कहिंदे ने होर कोई ये संसार की चीज नहीं है इहनूं संसार की चीज नहीं कहिंदे शरीर की गल नहीं भी शरीर करके असीं नाम जपने ਉਹ ਭਾਂਡਾ ਜਿਹੜਾ ਸਾਧ ਸੰਗਤ ਜੀ ਦੁਨੀਆਂ ਦੇ ਪਿਛਲੇ ਸਮੇਂ ਦੀ ਜਾਣਕਾਰੀ ਮਿਥਿਆ ਗਿਆਨ ਝੂਠ ਫਰੇਬ ਛਲ ਇਧਰੋਂ ਉਧਰੋਂ ਇਕੱਠਾ ਕੀਤਾ ਸੀ ਨਾਮ ਨੇ ਉਸ ਭਾਂਡੇ ਨੂੰ ਮੁੱਧਾ ਕਰ ਦੇਣਾ ਆ ਤੁਸੀਂ ਬਾਣੀ ਪੜ੍ਹ ਕੇ ਵੇਖ ਲਓ ਕਬੀਰ ਸਾਹਿਬ ਉਸ ਘੜੇ ਦਾ ਜ਼ਿਕਰ ਕਰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕੁੰਭ ਕਮਲ ਜਲ ਭਰਿਆ जल मेटिया उभा करिया कुंभ जेड़े कुंभ मैंने घड़ा कुंभ कमल जेड़ा अंदर कमल है ना हिरदा मनुख दा ओ घड़ा जेड़ा कुंभ कमल जल भरिया जल पानी दे नाल भरिया पिया सी पानी केड़ा जेड़े कर्म कीते हन सारे उहदे विच इकट्ठे हो जांदे सी स्टोरेज स्टोर बन गया ਤੇ ਜਦੋਂ ਗਏ ਨਾ ਸੱਚੇ ਪਾਤਸ਼ਾਹ ਦੇ ਕੋਲ ਗੁਰੂ ਕੀ ਬਾਣੀ ਦਾ ਜਾਪ ਕੀਤਾ ਸਿਮਰਨ ਕੀਤਾ ਗੁਰਸਿੱਖਾਂ ਦੀ ਸੰਗਤ ਕੀਤੀ ਤੇ ਉਹ ਜਿਹੜਾ ਕੁੰਭ ਸੀ ਉਹ ਕਮਲ ਹਿਰਦਾ ਭਰਿਆ ਹੋਇਆ ਸੀ ਪੁਰਾਣੇ ਸੰਸਕਾਰਾਂ ਦਾ ਪੁਰਾਣੇ ਸਾਰੇ ਪਿਛਲੇ ਜਨਮ ਕੁੰਭ ਕਮਲ ਜਲ ਭਰਿਆ ਜਲ ਮੇਟਿਆ ਪੂਰੇ ਗੁਰੂ ਨੇ ਉਸ ਘੜੇ ਨੂੰ ਤੋੜ ਦਿੱਤਾ ਭੰਨ ਦਿੱਤਾ ਹੁਣ ਜਦੋਂ ਘੜਾ ਟੁੱਟਿਆ ਤੁਹਾਨੂੰ ਪਤਾ ਘੜਾ ਟੁੱਟ ਗਿਆ ਤੇ ਪਾਣੀ ਖਿਲਰ ਜਾਂਦਾ ਜਲ ਮੇਟਿਆ ਉਭਾ ਕਰਿਆ ਉਭਾ ਮੈਨੇ ਪੁੱਠਾ ਕਰ ਦਿੱਤਾ ਵਿੱਚੋਂ ਕੱਢ ਕੇ ਪਿਛਲਾ ਸਾਰਾ ਕੱਢ ਦਿੱਤਾ ਬਾਹਰ ਅਸੀਂ ਤੇ ਕਹਿੰਦੇ ਹਾਂ ਨਾ ਵੀ ਬੰਦੇ ਨੂੰ ਜਿੰਨੀ ਜਾਣਕਾਰੀ ਹੈ ਉਨਾ ਬੰਦਾ ਧਰਮੀ ਹੈ ਨਹੀਂ ਇਹ ਗੱਲ ਨਹੀਂ ਜੀ ਜਾਣਕਾਰੀ ਹੀ ਬੰਦੇ ਦੇ ਧਰਮੀ ਹੋਣ ਵਿੱਚ ਵਿਘਨ ਹੈ ਐਂਡ ਤੇ ਜਾ ਜਿੰਨਾ ਜ਼ਿਆਦਾ ਜਾਣਦੇ ਜਾਣਕਾਰੀ ਮਾੜੀ ਨਹੀਂ ਪਰ ਇਹ ਜਦੋਂ ਰਾਹ ਵਿੱਚ ਅੜ ਜਾਂਦੀ ਹੈ ਨਾ ਆ ਕੇ ਕਿਸੇ ਵੀ ਚੀਜ਼ ਦੀ ਜਾਣਕਾਰੀ ਉਦੋਂ ਇਹ ਹੀ ਰੁਕਾਵਟ ਬਣ ਜਾਂਦੀ ਹੈ ਜਾਣਕਾਰੀ ਮਿਥਿਆ ਗਿਆਨ ਇਹਨੂੰ ਮੰਨਿਆ ਗਿਆ ਅਧਿਆਤਮਕ ਦੁਨੀਆਂ ਦੇ ਵਿੱਚ ਮੈਂ ਅਧਿਆਤਮਕ ਦੁਨੀਆਂ ਦੀ ਗੱਲ ਕਰ ਰਿਹਾ ਕਿਉਂਕਿ ਗੁਰੂ ਕੀ ਬਾਣੀ ਸਾਰੀ ਅਧਿਆਤਮਕ ਦੁਨੀਆਂ ਦੇ ਪੱਧਰ ਤੇ ਹੀ ਉਚਾਰੀ ਗਈ ਹੈ ਸੰਸਾਰਿਕ ਗੱਲਾਂ ਤੇ ਸਮਾਜਿਕ ਗੱਲਾਂ ਦੇ ਪੱਧਰ ਤੇ ਬਾਣੀ ਨਹੀਂ ਉਚਾਰੀ ਗਈ ਸੰਸਾਰਿਕ ਤਵਾਰੀਖਾਂ ਦੇ ਆਧਾਰ ਦੀਆਂ ਗੱਲਾਂ ਇਹਦੇ ਵਿੱਚ ਨਹੀਂ ਹੁੰਦੀ ਉਹ ਜਾਣਕਾਰੀ ਮਿਟਣੀ ਹੈ ਡਿਲੀਟ ਕਰਨਾ ਹੈ ਜਿਵੇਂ ਸਟੋਰ ਨੂੰ ਖਤਮ ਕਰਨਾ ਪੂੰਝ ਦੇਣਾ ਜਿੰਨੇ ਅੱਖਰ ਲਿਖੇ ਹੋਏ ਨੇ ਸਾਡੇ ਜੀਵਨ ਦੇ ਵਿੱਚ ਤੁਸੀਂ ਸੁਣਿਆ ਨਾ ਗੁਰੂ ਸਾਹਿਬ ਨੇ ਇੱਕ ਸਿੱਖ ਨੇ ਲੱਤ ਦੇ ਉੱਤੇ ਕਵਿਤਾ ਲਿਖ ਲਈ ਸੀ ਚੋਰੀ ਕਰਕੇ ਗੁਰੂ ਸਾਹਿਬ ਦੇ ਗੁਰੂ ਸਾਹਿਬ ਨੇ ਬਾਣੀ ਉਚਾਰੀ ਤੇ ਉਹਨੂੰ ਕਹਿੰਦੇ ਜਾ ਅੰਦਰ ਰੱਖ ਗਿਆ ਤੇ ਉਹਦੇ ਮਨ ਦੇ ਵਿੱਚ ਲਾਲਚ ਆ ਗਿਆ ਲਾਲਚ ਆ ਗਿਆ ਫਿਰ ਮੈਂ ਆ ਗਈ ਵਿਖਾਵਾ ਆ ਗਿਆ ਟਾਈਮ ਦਾ ਮੈਨੂੰ ਦੱਸ ਦੇਣਾ ਸੀ ਵੀ 8:30 ਕਿ 9:45 ਕਿਉਂਕਿ ਤਾਂ ਉਹ ਜਾ ਕੇ ਲਿਖ ਲਿਆ ਤੇ ਗੁਰੂ ਸਾਹਿਬ ਸੀ ਅੰਤਰਜਾਮੀ ਕਲਗੀਧਰ ਪਾਤਸ਼ਾਹ ਨੇ ਬੁਲਾਇਆ
ਰੋਸ਼ਨ ਸਿੰਘ ਸੀ ਨਾਂ ਇਹਦਾ। ਕਹਿੰਦੇ ਰੋਸ਼ਨ ਸਿੰਘ ਆ ਲੱਤ ਦੇ ਉੱਤੇ ਕਵਿਤਾ ਚੋਰੀ ਕਰਕੇ ਲਿਆਇਆ ਸੀ। ਮਹਾਰਾਜ ਕਹਿੰਦੇ ਮਨ ਤੇ ਲਿਖਿਆ ਹੀ ਸੀ, ਸਰੀਰ ਤੇ ਵੀ ਲਿਖਣਾ ਸ਼ੁਰੂ ਕਰ ਦਿੱਤਾ। ਮਨ ਤੇ ਭਰਿਆ ਹੀ ਪਿਆ ਸੀ ਪਹਿਲਾਂ। ਇੰਨੀ ਜਾਣਕਾਰੀ ਪਿੱਛੇ ਮਕਸਦ ਕੀ ਹੈ, ਬੰਦਾ ਆਪਣੀ ਹੋਂਦ ਬਣਾਉਣੀ ਚਾਹੁੰਦਾ, ਆਪਣੀ ਹੋਂਦ ਬਣਾਉਣੀ ਚਾਹੁੰਦਾ। ਕਹਿੰਦੇ ਲਿਆ ਤੈਨੂੰ ਇਸ਼ਨਾਨ ਕਰਾਈਏ, ਗੱਲ ਲੰਮੀ ਮੈਂ ਛੋਟੀ ਕਰ ਦਿਆਂਗਾ, ਸ਼ਬਦ ਵੀ ਲੰਮਾ ਅਰਥ ਕਰਨੇ। ਇਹ ਕੰਬਣ ਲੱਗ ਪਿਆ, ਕਹਿੰਦੇ ਮਹਾਰਾਜ ਜੇ ਇਸ਼ਨਾਨ ਕਰਾਇਆ ਗੁਰੂ ਸਾਹਿਬ ਨੇ ਕੋਲ ਖਲੋ ਕੇ ਤੇ ਕੱਪੜੇ ਲਾਉਣੇ ਪੈਣੇ ਨੇ ਤੇ ਉਹ ਦਿਸ ਪੈਣਾ ਸਾਰਾ ਕੁਝ। ਮਹਾਰਾਜ ਕਹਿੰਦੇ ਮਲ ਚੰਗੀ ਤਰ੍ਹਾਂ ਆਪ ਪਾਣੀ ਪਾਉਂਦੇ ਨੇ, ਉੱਤੇ ਅੱਖਰ ਖੁਰ ਗਏ ਸਾਰੇ ਲੈ ਗਏ। ਜਦੋਂ ਧੁੱਪ ਗਿਆ ਨਾ ਤੇ ਗੁਰੂ ਸਾਹਿਬ ਨੇ ਕਿਹਾ ਰੋਸ਼ਨ ਸਿੰਘ ਆ ਜਿਵੇਂ ਬਾਹਰੋਂ ਧੁੱਪ ਗਿਆ ਇਸ ਤਰ੍ਹਾਂ ਅੰਦਰੋਂ ਜਦੋਂ ਧੁੱਪ ਗਿਆ ਉਦੋਂ ਪ੍ਰਕਾਸ਼ ਹੋ ਜਾਏਗਾ। ਅੰਦਰ ਜਾਣਕਾਰੀ ਜਦ ਮੇਟਿਆ ਉਭਾ ਕਰਿਆ, ਗੁਰੂ ਸਾਹਿਬ ਨੇ ਅੰਦਰੋਂ ਜਦੋਂ ਖਾਲੀ ਹੋ ਗਿਆ ਨਾ ਸਾਰਾ ਕੁਝ, ਖਾਲੀ ਖਾਲੀ। ਇਸ ਲਈ ਕਈ ਸਿਮਰਨ ਕਰਨ ਵਾਲੇ ਨਾਮ ਜਪਣ ਵਾਲੇ ਕਹਿੰਦੇ ਨੇ ਕਦੀ ਕਦੀ ਸਾਨੂੰ ਡਰ ਲੱਗਦਾ, ਡਰ ਲੱਗਦਾ। ਉਹ ਡਰ ਪਤਾ ਕਾਹਦਾ ਲੱਗਦਾ, ਜਨਮਾਂ ਜਨਮਾਂ ਦੇ ਖਜ਼ਾਨੇ ਇਕੱਠੇ ਹੋਏ ਨੇ ਤੇ ਨਾਮ ਅੰਦਰੋਂ ਖੁੰਦਾ ਕੱਢਦਾ ਬਾਹਰ ਤੇ ਬੰਦਾ ਖਾਲੀ ਜਾ ਮਹਿਸੂਸ ਕਰਦਾ। ਜਿਹੜੀ ਚੀਜ਼ ਨਾਲ ਆਦਤ ਪੈ ਜਾਏ ਨਾ ਜਦੋਂ ਖੁਸਦੀ ਏ ਤੇ ਉਦੋਂ ਇੱਕ ਬੰਦੇ ਨੂੰ ਇੰਜ ਮਹਿਸੂਸ ਹੁੰਦਾ ਵੀ ਮੇਰੇ ਕੋਲੋਂ ਕੁਝ ਖੁਸ ਗਿਆ, ਘੱਟ ਗਿਆ। ਆ ਹੁਣ ਗਰਮੀ ਆ ਗਈ ਨਾ, ਜਿੱਦਾਂ ਨਵਾਂ ਨਵਾਂ ਕੋਟ ਲਾਇਆ ਸੀ ਨਾ ਬੰਦਾ ਹੱਥ ਜਿਹਾ ਮਾਰ ਕੇ ਬਹਿੰਦਾ ਸੀ ਵੀ ਕੋਈ ਚੀਜ਼ ਸੀ ਪਤਾ ਨੀ ਕਿੱਧਰ ਗਈ, ਭਾਰ ਲੈ ਗਿਆ ਨਾ ਉਤੋਂ, ਖਾਲੀ ਹੋ ਗਿਆ। ਇਸ ਤਰ੍ਹਾਂ ਨਾਮ ਜਿਹੜਾ ਬੰਦਗੀ ਜਿਹੜੀ ਹੈ ਜਦੋਂ ਉਹ ਸਾਇਲੈਂਸ ਹੋ ਜਾਂਦਾ, ਜਦੋਂ ਅੰਦਰ ਚਲਾ ਜਾਂਦਾ ਉਦੋਂ ਫਿਰ ਉੱਥੇ ਸੰਘਰਸ਼ ਚੱਲਦਾ ਪੂਰਾ ਖਿੱਚ ਕੇ। ਉੱਥੇ ਫਿਰ ਕਈ ਕਈ ਸਾਲ ਜਿਨ੍ਹਾਂ ਨੇ ਤਪੱਸਿਆ ਕੀਤੀ, ਬਾਬਾ ਹਰਨਾਮ ਸਿੰਘ ਹੋਰਾਂ ਨੇ, ਹੋਰ ਗੁਰਮੁਖਾਂ ਨੇ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਫਿਰ ਕਿਵੇਂ ਉੱਥੇ ਗੱਲ ਚੱਲਦੀ ਹੈ। ਕੋਈ ਸੌਖਾ ਮਾਰਗ ਗੁਰੂ ਸਾਹਿਬ ਨੇ ਸਾਡੇ ਵਾਸਤੇ ਸੌਖਾ ਕਰ ਦਿੱਤਾ, ਤਰਸ ਕਰਕੇ, ਰਹਿਮਤ ਕਰਕੇ। ਇਸ ਕਰਕੇ ਸ਼ਬਦ ਵੱਲ ਵੀ ਆਪਾਂ ਆਉਣਾ। ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਔਰ ਇਸ ਸ਼ਬਦ ਦੇ ਵਿੱਚ ਜੇ ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂ, ਇਹ ਸ਼ਬਦ ਜਿਹੜਾ ਵਿਵੇਕ ਬੁੱਧੀ ਦੀ ਜਿਹਦੀ ਆਪਾਂ ਗੱਲ ਕਰ ਰਹੇ ਸਾਂ, ਉਸ ਕਲਾਸ ਤੋਂ ਵੀ ਅਗਲੀ ਕਲਾਸ ਦਾ ਸ਼ਬਦ ਹੈ, ਉਹਦੇ ਤੋਂ ਵੀ ਅੱਗੇ ਹੈ, ਜਿੱਥੇ ਜਾ ਕੇ ਭਰਮ ਟੁੱਟ ਜਾਂਦਾ, ਭਰਮ ਖਤਮ ਹੋ ਜਾਂਦਾ, ਜਿੱਥੇ ਜਾ ਕੇ ਅਦਵੈਤ ਖਤਮ ਹੋ ਜਾਂਦੀ ਏ ਤੇ ਜਿੱਥੇ ਜਾ ਕੇ ਦਵੈਤ ਖਤਮ ਹੋ ਜਾਂਦੀ ਏ ਤੇ ਅਦਵੈਤ ਬਚਦਾ। ਇਹ ਦੋ ਸ਼ਬਦ ਨੇ, ਦਵੈਤ ਤੇ ਅਦਵੈਤ। ਦਵੈਤ ਕਹਿੰਦੇ ਨੇ ਜਿੱਥੇ ਚੀਜ਼ਾਂ ਵੱਖਰੀਆਂ ਵੱਖਰੀਆਂ ਲੱਗਦੀਆਂ ਨੇ ਵੀ ਆਹ ਮਨੁੱਖ ਹੈ ਤੇ ਆਹ ਇਸਤਰੀ ਹੈ, ਆਹ ਪਾਪੀ ਹੈ ਤੇ ਆਹ ਪੁੰਨੀ ਹੈ, ਆਹ ਪਸ਼ੂ ਹੈ ਤੇ ਆਹ ਪੰਛੀ ਹੈ, ਆਕਾਸ਼ ਹੈ ਤੇ ਧਰਤੀ ਹੈ। ਪਰ ਇੱਕ ਥਾਂ ਐਸਾ ਆਉਂਦਾ ਹੈ ਜਿੱਥੇ ਸਾਰਾ ਕੁਝ ਇੱਕ ਓਅੰਕਾਰ ਹੀ ਨਜ਼ਰ ਆਉਂਦਾ, ਦੂਜਾ ਨਜ਼ਰ ਆਉਂਦੇ। ਉੱਥੇ ਜਾ ਕੇ ਫਿਰ ਦਿਵ ਦ੍ਰਿਸ਼ਟੀ ਖੁੱਲ ਜਾਂਦੀ, ਮਨੁੱਖ ਦੀਆਂ ਅੱਖਾਂ ਖੁੱਲ ਜਾਂਦੀਆਂ ਨੇ, ਉਹਨੂੰ ਕੰਧਾਂ ਦੇ ਵਿੱਚੋਂ ਵੀ, ਆਕਾਸ਼ ਦੇ ਵਿੱਚੋਂ ਵੀ, ਪਾਣੀ ਦੇ ਵਿੱਚੋਂ ਵੀ, ਮਨੁੱਖਾਂ ਦੇ ਵਿੱਚੋਂ ਵੀ, ਰੁੱਖਾਂ ਦੇ ਵਿੱਚੋਂ ਵੀ, ਸਾਰੇ ਥਾਵਾਂ ਤੋਂ, ਕਿਉਂਕਿ ਅੰਦਰੋਂ ਦਰਸ਼ਨ ਹੋ ਗਏ ਨਾ ਪਰਮੇਸ਼ਰ ਦੇ, ਵਾਹਿਗੁਰੂ ਦੇ। ਜਦੋਂ ਅੰਦਰੋਂ ਦਰਸ਼ਨ ਹੋ ਗਏ ਫਿਰ ਬਾਹਰੋਂ ਵੀ ਦਰਸ਼ਨ ਹੋ ਗਏ, ਫਿਰ ਸਭ ਥਾਵਾਂ ਤੇ ਇੱਕੋ ਨਜ਼ਰ ਆਉਂਦਾ ਸੱਚਾ ਪਾਤਸ਼ਾਹ। ਰੰਗ ਵੱਖਰੇ ਨੇ, ਮਾਲਾ ਦੇ ਮਣਕੇ ਵੱਖਰੇ ਨੇ, ਪਰ ਵਿਚਲਾ ਸੂਤਰ ਇੱਕੋ ਹੀ ਨਜ਼ਰ ਆਉਣ ਲੱਗ ਪਏ ਨੇ। ਜੋਤ ਸਾਰਿਆਂ ਵਿੱਚ ਇੱਕੋ ਕੰਮ ਕਰ ਰਹੀ, ਪਰ ਇਹ ਕਿਵੇਂ ਹੋਵੇਗਾ? ਰਹਾਓ ਵਾਲੀ ਤੁਕ ਤੋਂ ਆਪਾਂ ਸ਼ੁਰੂ ਕਰਾਂਗੇ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਜਦੋਂ ਅੰਦਰ ਹਿਰਦੇ ਦੇ ਵਿੱਚ ਹਰੀ ਦਾ ਨਾਮ ਧਿਆਇਆ ਗੁਰੂ ਕੇ ਸਿੱਖ ਨੇ, ਧਿਆਇਆ ਅਗਲੀ ਕੰਡੀਸ਼ਨ ਜਿਹਦੀ ਮੈਂ ਗੱਲ ਕਰ ਰਿਹਾ ਸੀ, ਜਪਣ ਤੋਂ ਅਗਲੀ ਅਵਸਥਾ ਹੈ, ਧਿਆਨ ਦੇ ਵਿੱਚ ਲੈ ਆਉਂਦਾ ਜਦੋਂ ਸ਼ਬਦ ਨੂੰ, ਧਿਆਨ ਦੇ ਵਿੱਚ ਆਪਣੇ ਆਪ ਬਣਿਆ ਰਹਿੰਦਾ, ਆਪਣੇ ਆਪ ਚੱਲੀ ਜਾਂਦਾ। ਕਿਉਂ? ਗੁਰੂ ਕੇ ਸਿੱਖ ਨੇ ਜਾਪ ਪੂਰਾ ਕਰ ਲਿਆ। ਜਦੋਂ ਜਾਪ ਪੂਰਾ ਕਰ ਲਿਆ ਤੇ ਹੁਣ ਧਿਆਨ ਦੇ ਵਿੱਚ ਨਾਮ ਚਲਾ ਗਿਆ। ਉਹ ਧਿਆਨ ਨੇ ਫਿਰ ਅੰਦਰੋਂ ਜਦੋਂ ਉਹਨੂੰ ਸਾਫ਼ ਕਰ ਦਿੱਤਾ ਨਾ ਘੜੇ ਨੂੰ,
ਤੇ ਅੰਦਰੋਂ ਸੁੱਖ ਆਨੰਦ ਪੈਦਾ ਹੋਇਆ, ਅੰਦਰੋਂ ਆਨੰਦ ਭਇਆ। ਭਇਆ ਦਾ ਮਤਲਬ ਪ੍ਰਗਟ ਹੋਇਆ। ਜਿਵੇਂ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਉਹਦੇ ਵਿੱਚ ਕਹਿੰਦੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਿਵੇਂ ਆਪਾਂ ਬੋਰ ਕਰਨੇ ਆ ਨਾ, ਬੋਰ ਤੇ ਉੱਤੇ ਬੜਾ ਕੁਝ ਨਿਕਲਦਾ, ਕਈ ਕੁਝ ਨਿਕਲਦਾ, ਉੱਤੇ ਮਿੱਟੀ ਆਉਂਦੀ, ਰੋੜੇ ਆਉਂਦੇ ਨੇ, ਕੰਕੜ ਪੱਥਰ, ਕਈਆਂ ਥਾਵਾਂ ਤੇ ਕੜ ਵੀ ਆ ਜਾਂਦਾ। ਪਰ ਇੱਕ ਥਾਂ ਤੇ ਆਉਂਦਾ ਜਿੱਥੇ ਨਿਰਮਲ ਜਲ ਦਾ ਚਸ਼ਮਾ ਫੁੱਟ ਪੈਂਦਾ, ਭਾਵੇਂ ਖੂਹ ਲਾ ਲਓ ਭਾਵੇਂ ਬੋਰ ਲਾ ਲਓ, ਇੱਕੋ ਹੀ ਗੱਲ ਹੈ। ਨਿਰਮਲ ਜਲ ਦਾ ਚਸ਼ਮਾ ਫੁੱਟ ਪਿਆ। ਇਸ ਤਰ੍ਹਾਂ ਮਨੁੱਖ ਦੇ ਅੰਤਿਸ਼ਕਰਨ ਦੇ ਵਿੱਚ ਇਹਦੇ ਅਚੇਤਨ ਤੋਂ ਵੀ ਡੂੰਘੀ ਥਾਂ ਤੇ ਕਿਤੇ ਇੱਕ ਸੁੱਖ ਦਾ ਚਸ਼ਮਾ ਲਗਾਤਾਰ ਫੁੱਟ ਰਿਹਾ। ਆ ਸਿਮਰਨ ਜਿਹੜਾ ਅਭਿਆਸ ਹੋਣਾ ਉਹਦੇ ਵਾਸਤੇ ਹੋਣਾ, ਵੀ ਇਹ ਮਿੱਟੀ ਜਿਹੜੀ ਬਾਹਰਲੀ ਹੌਲੀ ਹੌਲੀ ਕਰਕੇ ਲਹਿ ਜਾਏ ਤੇ ਬੰਦੇ ਦੀ ਸੁਰਤੀ ਉਸ ਚਸ਼ਮੇ ਦੇ ਉੱਤੇ ਜਾ ਕੇ ਲੱਗ ਜਾਏ। ਉਹ ਜਿਹੜਾ ਸੁੱਖ ਦਾ ਚਸ਼ਮਾ ਅੰਦਰ ਲੱਗਾ ਹੋਇਆ ਉੱਥੇ ਲੱਗ ਜਾਏ। ਜਿੱਦਣ ਉੱਥੇ ਜਿਹੜੇ ਗੁਰਮੁਖ ਨਾਮ ਜਪਣ ਵਾਲੇ ਨੇ ਉਹ ਕਹਿੰਦੇ ਵੀ ਜੇ 24 ਘੰਟਿਆਂ ਵਿੱਚ ਲਗਾਤਾਰ ਤੇ ਉੱਥੇ ਰਹਿਣੇ ਔਖਾ, ਕਹਿੰਦੇ ਨੇ 24 ਘੰਟਿਆਂ ਵਿੱਚ ਇੱਕ ਵਾਰੀ ਵੀ ਸੁਰਤੀ ਉਹਨੂੰ ਟੱਚ ਕਰ ਜਾਣਾ 24 ਘੰਟਿਆਂ ਚ, ਤੇ ਉਹਦਾ 24 ਘੰਟੇ ਨਸ਼ਾ ਨਹੀਂ ਲੈਂਦਾ, ਸਾਰੇ ਸਰੀਰ ਦੇ ਉੱਤੇ ਅਸਰ ਰਹਿੰਦਾ ਉਹਦੇ। ਤੇ ਜਿਹੜੇ ਲਗਾਤਾਰ ਹੀ ਉੱਥੇ ਰਹਿੰਦੇ ਹੋਣਗੇ, ਕਮਾਈ ਵਾਲੇ ਸਾਧਨ ਜਿਹੜੇ, ਉਹਨਾਂ ਨੇ ਇਹ ਦਿਵ ਦ੍ਰਿਸ਼ਟੀ ਸਾਰਾ ਸ਼ਬਦ ਜਿਹੜਾ ਨਾ, ਇਹਦੇ ਵਿੱਚ ਆਪੇ ਸ਼ਬਦ ਆਪੇ ਵਾਰ ਵਾਰ ਆਏਗਾ, ਹੋਰ ਫਿਰ ਨਜ਼ਰ ਹੀ ਨਹੀਂ ਆਉਂਦਾ, ਇੱਕੋ ਹੀ ਨਜ਼ਰ ਆਉਂਦਾ। ਇੱਥੇ ਕਹਿੰਦੇ ਨੇ ਮੇਰੇ ਮਨ ਹਰ ਹਰ ਧਿਆਏ ਸੁੱਖ ਪਾਇਆ। ਉੱਥੇ ਕੀ ਸੁੱਖ ਮਿਲਿਆ? ਕਹਿੰਦੇ ਹਰ ਹਰ ਨਾਮ ਨਿਧਾਨ ਹੈ ਪਿਆਰਾ, ਪਿਆਰਾ ਮੈਨੇ ਪਿਆਰਾ ਲੱਗਦਾ, ਖਿੱਚ ਪਾਉਂਦਾ ਆਪਣੇ ਵੱਲ। ਹੁਣ ਨਾਮ ਨਿਧਾਨ ਖਿੱਚ ਪਾਉਂਦਾ, ਜਿਵੇਂ ਪਹਿਲਾਂ ਨਾਮ ਦੇ ਵਿੱਚ ਨਾ ਕਈ ਚੀਜ਼ਾਂ ਆਉਂਦੀਆਂ ਨੇ, ਨੀਂਦ ਵੀ ਆਉਂਦੀ ਏ, ਖਿਆਲ ਵੀ ਆਉਂਦੇ ਨੇ, ਖਿੱਚ ਵੀ ਉੱਠਦੀ ਏ, ਕਈ ਵਾਰੀ ਬੰਦਾ ਕਾਹਲਾ ਵੀ ਪੈਂਦਾ, ਕਿਉਂਕਿ ਮਨ ਦੌੜਦਾ ਭੱਜਦਾ। ਪਰ ਇੱਕ ਸਮਾਂ ਆਉਂਦਾ ਜਦੋਂ ਇਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਕਰਕੇ ਅਲਵਿਦਾ ਕਹਿ ਦਿੰਦੀਆਂ ਨੇ, ਖਤਮ ਹੋ ਜਾਂਦੀਆਂ ਨੇ, ਉਦੋਂ ਫਿਰ ਮਿੱਠਾ ਹੀ ਲੱਗਦਾ ਨਾਮ। ਇਹ ਸ਼ੁਰੂ ਵਿੱਚ ਨਹੀਂ ਲੱਗਦਾ, ਇਹ ਸ਼ੁਰੂ ਵਿੱਚ ਤਾਂ ਰੇਤ ਮਿੱਟੀ ਬੋਰ ਦੇ ਵਿੱਚੋਂ ਬੜੀ ਨਿਕਲਣੀ ਏ, ਫਿਰ ਬਾਅਦ ਵਿੱਚ ਮਿੱਠਾ ਲੱਗਣਾ ਪਾਣੀ ਜਿਹੜਾ, ਜਦੋਂ ਸਾਫ਼ ਹੋ ਗਿਆ ਨਾ, 2-4 ਦਿਨ ਤੇ ਰੇਤ ਹੀ ਆਉਂਦੀ ਰਹਿੰਦੀ ਬੋਰ ਵਿੱਚੋਂ, ਫਿਰ ਸਾਫ਼ ਨਿਕਲਦਾ ਪਾਣੀ। ਉਸ ਤਰ੍ਹਾਂ ਨਾਮ ਦਾ ਖਜ਼ਾਨਾ ਪਿਆਰਾ ਲੱਗਾ, ਗੁਰਪੂਰਾ ਮਿੱਠਾ ਲਾਇਆ। ਇਹਦੇ ਵਿੱਚ ਇੱਕ ਤੇ ਸਿੱਖ ਉਦਮ ਕਰਦਾ ਤੇ ਗੁਰੂ ਸਿਰ ਤੇ ਹੱਥ ਰੱਖ ਕੇ ਉਦਮ ਕਰਾਉਂਦਾ, ਦੋ ਚੀਜ਼ਾਂ ਪਲੱਸ ਹੁੰਦੀਆਂ, ਇਕੱਠੀਆਂ ਹੁੰਦੀਆਂ ਨੇ ਤਾਂ ਕਾਰਜ ਸਿਰੇ ਚੜ੍ਹਦਾ। ਪੂਰਾ ਗੁਰੂ ਸਿਰ ਤੇ ਹੱਥ ਰੱਖਦਾ ਤੇ ਜਦੋਂ ਫਿਰ ਉਸ ਥਾਂ ਤੇ ਪਹੁੰਚ ਜਾਂਦਾ ਨਾ, ਉੱਥੇ ਅੰਦਰਲੀ ਅੱਖ ਖੁੱਲ ਜਾਂਦੀ ਹੈ ਮਨੁੱਖ ਦੀ। ਰਹਾਓ ਤੇ ਕਹਿੰਦੇ ਮਹਾਰਾਜ ਅੰਦਰ ਗਿਆਨ ਦੀ, ਹੋਸ਼ ਦੀ ਅੱਖ ਖੁੱਲ ਗਈ। ਤੇ ਜਦੋਂ ਅੰਦਰਲੀ ਅੱਖ ਖੁੱਲ ਗਈ, ਫਿਰ ਹਰ ਇੱਕ ਚੀਜ਼, ਹਰ ਇੱਕ ਇੰਦਰਾ ਹੀ ਉਹਦੇ ਦਰਸ਼ਨ ਕਰਨ ਲੱਗ ਪੈਂਦਾ। ਅੰਦਰ ਇੱਕ ਸੈਂਟਰ ਹੈ ਮਨੁੱਖ ਦੇ ਅੰਦਰ, ਜਦੋਂ ਉਹਨੇ ਖੁੱਲਣਾ, ਉਦੋਂ ਬਾਹਰਲੀਆਂ ਅੱਖਾਂ ਆਪਣੇ ਆਪ ਵੇਖਣਗੀਆਂ ਅਕਾਲ ਪੁਰਖ ਨੂੰ। ਉਹਦੇ ਤੋਂ ਪਹਿਲਾਂ ਜੇ ਅੰਦਰਲੀ ਨਹੀਂ ਖੁੱਲੀ ਤੇ ਬਾਹਰਲੀਆਂ ਵੇਖਣ ਲੱਗ ਪਈਆਂ ਵੀ ਆਹ ਰੱਬ ਏ, ਉਹ ਰੱਬ ਏ, ਤੇ ਫਿਰ ਭ੍ਰਾਂਤੀ ਪੈਦਾ ਹੋਵੇਗੀ। ਭ੍ਰਾਂਤੀ ਦਾ ਅਰਥ ਹੈ ਜੋ ਨਹੀਂ ਸੀ ਉਹ ਲੱਗਣ ਲੱਗ ਪਿਆ, ਮਾਇੰਡ ਨੇ ਚਿੱਤਰ ਬਣਾਉਣੇ ਸ਼ੁਰੂ ਕਰ ਦਿੱਤੇ, ਹੈ ਨਹੀਂ ਸੀ, ਭ੍ਰਾਂਤੀ ਪੈਦਾ ਹੋ ਗਈ, ਬਾਹਰੋਂ ਸ਼ੁਰੂ ਕਰ ਲਿਆ ਕੰਮ। ਪਹਿਲੀ ਕਲਾਸ ਜੜ ਤੇ ਗਏ ਨਹੀਂ, ਬੂਟਿਆਂ ਦੇ ਉੱਤੇ ਪੱਤਿਆਂ ਤੇ ਕੰਮ ਸ਼ੁਰੂ ਕਰ ਲਿਆ, ਤਾਂ ਪੱਤੇ ਫਿਰ ਜਾਲੀ ਰਬੜਦੇ ਤਾਂ ਹੋ ਸਕਦੇ, ਪਰ ਉਹਦਾ ਜੜ ਦੇ ਅਜੇ ਜੜ ਤਾਂ ਲੱਗੀ ਨਹੀਂ ਅੰਦਰ। ਅੰਦਰ ਜੜ ਲੱਗ ਗਈ ਜਦੋਂ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਾਹਰ ਜਦੋਂ ਨਜ਼ਰ ਜਾਂਦੀ ਏ ਤਾਂ ਹਜ਼ੂਰ ਕਹਿੰਦੇ ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਉੱਥੇ ਫਿਰ ਨਜ਼ਰ ਆਉਂਦਾ ਹੈ, ਚੋਜ ਵੇਖਦਾ ਮਨੁੱਖ, ਕਿਉਂਕਿ ਉਹਦੀ ਅੱਖ ਖੁੱਲ ਗਈ। ਉਹ ਵੇਖਦਾ ਵੀ ਹਰ ਇੱਕ ਜੀਵ ਦੇ ਵਿੱਚ ਬੈਠ ਕੇ ਪਰਮੇਸ਼ਰ ਤੋਲ ਰਿਹਾ, ਸਾਰੇ ਜੀਵਨ ਨੂੰ ਤੋਲ ਪੂਰਾ ਰੱਖ ਲਿਆ। ਜਿਵੇਂ ਤੋਲਣ ਵਾਲਾ ਤੱਕੜੀ ਦਾ ਤੋਲ ਪੂਰੀ ਸੂਈ ਤੇ ਕੰਡੇ ਤੇ ਰੱਖਦਾ ਨਾ, ਸਾਨੂੰ ਨਹੀਂ ਪਤਾ ਆਪਣੇ ਸਰੀਰ ਦੇ ਅੰਦਰ ਅਕਾਲ ਪੁਰਖ ਬਹਿ ਕੇ ਸਾਰੇ ਸਰੀਰ ਨੂੰ ਕੰਟਰੋਲ ਕਰ ਰਿਹਾ, ਅਸੀਂ ਨਹੀਂ ਕਰ ਰਹੇ।
ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਹੈ। ਅਸੀਂ ਕਹਿੰਦੇ ਹਾਂ ਅਸੀਂ ਵੇਖਦੇ ਹਾਂ, ਮੈਂ ਵੇਖ ਰਿਹਾ ਸੀ ਇੱਥੇ ਦਾ ਭਰਮ ਦਾ ਕੰਮ ਚੱਲ ਜਾਂਦਾ, ਭਰਮ ਅਗਿਆਨ ਦਾ ਕੰਮ ਚੱਲ ਜਾਂਦਾ। ਮੈਂ ਵੇਖ ਰਿਹਾ, ਮੈਂ ਸੁਣ ਰਿਹਾ, ਮੈਂ ਬੋਲ ਰਿਹਾ, ਮੈਂ ਰੋਟੀ ਖਾ ਰਿਹਾ, ਮੈਂ ਕੰਮ ਕਰ ਰਿਹਾ, ਮੈਂ ਬੋਲ ਰਿਹਾ। ਪਰ ਜਦੋਂ ਇੱਕ ਚੀਜ਼ ਆਉਂਦੀ ਹੈ ਨਾ, ਮੈਂ ਸਵਾਸ ਲੈ ਰਿਹਾ, ਇਹ ਬਿਲਕੁਲ ਗਲਤ ਹੈ। ਮਨੁੱਖ ਸਵਾਸ ਨਹੀਂ ਲੈਂਦਾ, ਸਵਾਸ ਆਉਂਦਾ ਹੈ। ਜੇ ਮਨੁੱਖ ਲੈਂਦਾ ਹੋਵੇ ਤੇ ਨੀਂਦ ਆਉਂਦਿਆਂ ਸਾਰ ਇਹ ਚੀਜ਼ਾਂ ਬਾਕੀ ਦੀਆਂ ਸਾਰੀਆਂ ਬੰਦ ਹੋ ਜਾਂਦੀਆਂ ਨੇ। ਨੀਂਦ ਵਿੱਚ ਬੰਦਾ ਬੋਲਦਾ ਵੀ ਨਹੀਂ, ਵਹਿੰਦਾ ਵੀ ਨਹੀਂ, ਸੁਣਦਾ ਵੀ ਨਹੀਂ, ਕੰਮ ਵੀ ਨਹੀਂ ਕਰ ਸਕਦਾ। ਪਰ ਇੱਕ ਚੀਜ਼ ਹਰਕਤ ਕਰੀ ਜਾਂਦੀ, ਉਹਨੂੰ ਕਹਿੰਦੇ ਨੇ ਸਵਾਸ ਲੈਣਾ। ਮਨੁੱਖ ਤੇ ਸੌਂ ਗਿਆ, ਸਵਾਸ ਕੌਣ ਲੈ ਰਿਹਾ? ਸਵਾਸ ਦਾ ਕੰਟਰੋਲ ਕਿਹਦੇ ਹੱਥਾਂ ਵਿੱਚ? ਉਦੋਂ ਬਸ ਉਹ ਹੀ ਹੈ ਅੰਦਰ ਸ਼ਬਦ ਦੀ ਸ਼ਕਤੀ, ਜਿਹੜੀ ਉਹਨੂੰ ਪਰਮਾਤਮਾ ਕਹਿ, ਬਾਹਰ ਨਹੀਂ ਹੈ ਕਿਤੇ। ਉਹ ਅੰਦਰ ਕੰਡਾ ਲੈ ਕੇ, ਤੱਕੜੀ ਲੈ ਕੇ ਨਾ, ਤੇ ਮਨੁੱਖ ਦੀਆਂ ਸਾਰੀਆਂ ਨਾੜੀਆਂ ਨੂੰ, ਇਹ ਤਾਂ ਅਸੀਂ ਐਵੇਂ ਚੌਧਰੀ ਬਣੇ ਫਿਰਨੇ ਆ ਵੀ ਮੈਂ ਕਰਤਾ ਕਰਤਾ ਫਲਾਣੀ ਕਰ ਦਿੱਤੀ। ਕੰਟਰੋਲਰ ਤੇ ਅੰਦਰ ਬੈਠਾ ਹੋਇਆ, ਸਾਰਾ ਜੱਜ ਕਰ ਰਿਹਾ, ਸਾਰੇ ਕੁਝ ਨੂੰ ਵੇਖ ਰਿਹਾ, ਪਰ ਸਾਨੂੰ ਪਤਾ ਨਹੀਂ ਲੱਗਦਾ। ਮਹਾਰਾਜ ਤਾਂ ਕਹਿੰਦੇ ਨੇ ਆਪੇ ਕੰਡਾ, ਆਪ ਹੀ ਉਹਨੇ ਕੰਡਾ ਫੜਿਆ ਹੋਇਆ ਤੇਰੇ ਸਰੀਰ ਦੇ ਅੰਦਰ, ਆਪੇ ਕੰਡਾ, ਆਪ ਤਰਾਜੀ, ਆਪ ਹੀ ਉਹ ਕੰਡਾ ਹੈ ਤੇ ਆਪ ਹੀ ਛੋਟੀ ਤੱਕੜੀ। ਤਰਾਜੀ ਨੂੰ ਕਹਿੰਦੇ ਨੇ ਛੋਟੀ ਤੱਕੜੀ ਤੇ ਕੰਡੇ ਨੂੰ ਕਹਿੰਦੇ ਨੇ ਵੱਡਾ ਕੰਡਾ। ਕਹਿੰਦੇ ਨੇ ਆਪ ਹੀ ਤੇਰਾ ਸਰੀਰ ਹੈ, ਯਾਨੀ ਕਿ ਕੰਡਾ ਹੈ, ਤੇ ਆਪ ਹੀ ਸੁਰਤੀ ਰੂਪ ਤਰਾਜੀ ਹੈ, ਉਹਦੇ ਨਾਲ ਜੀਵਨ ਨੂੰ ਚਲਾਉਂਦਾ ਹੈ। ਪ੍ਰਭ ਆਪੇ ਤੋਲ ਤਲਾਇਆ, ਆਪ ਹੀ ਤੋਲਣ ਵਾਲਾ। ਇੱਥੇ ਆ ਕੇ ਕਈ ਕਈ ਸਮੇਂ ਲੱਗ ਜਾਂਦੇ ਨੇ ਸਾਧਕਾਂ ਨੂੰ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ। ਬੜੇ ਸਿੰਘ ਪੁੱਛਦੇ ਨੇ ਕਿ ਇੱਕ ਤਾਂ ਮੈਂ ਹਾਂ, ਇੱਕ ਰੱਬ ਹੈ, ਇੱਕ ਮੇਰਾ ਮਨ ਹੈ, ਇਹ ਕੀ ਸਿਲਸਿਲਾ ਹੈ, ਖੇਡ ਹੈ, ਕੀ ਸਮਝ ਨਹੀਂ ਆਉਂਦੀ? ਇਹਦੀ ਸਮਝ ਸਮਝਾਇਆ ਨਹੀਂ ਆਉਣੀ, ਇਹਦੀ ਸਮਝ ਉਦਣ ਆਉਣੀ ਜਿੱਦਣ ਪ੍ਰਕਾਸ਼ ਹੋ ਗਿਆ, ਅੰਦਰ ਖਿੜ ਗਿਆ, ਜਿੱਦਣ ਉਦਣ ਪਤਾ ਲੱਗੇਗਾ। ਜਿਹਨੂੰ ਵੇਖ ਰਿਹਾ ਉਹ ਵੀ ਪਰਮੇਸ਼ਰ ਹੈ, ਤੇ ਜਿਹੜਾ ਵੇਖ ਰਿਹਾ ਉਹ ਵੀ ਪਰਮੇਸ਼ਰ ਹੈ, ਤੇ ਜਿਹੜਾ ਵਿਚਲਾ ਲਿੰਕ ਹੈ ਉਹ ਵੀ ਪਰਮੇਸ਼ਰ ਹੈ, ਸਾਰਾ ਕੁਝ, ਦੂਜਾ ਹੈ ਹੀ ਨਹੀਂ। ਇਸ ਤਰ੍ਹਾਂ ਬਹੁਤ ਤਰੀਕਿਆਂ ਦੇ ਨਾਲ ਵਾਹਿਗੁਰੂ ਅਕਾਲ ਪੁਰਖ ਇੱਥੇ ਚੋਜ ਕਰਦਾ ਪਿਆ। ਪੜ੍ਹੀਏ ਪਿਆਰ ਦੇ ਨਾਲ, ਤੇਰੇ ਚੋਜ ਵਿਨਾਣਾ, ਤੇਰੇ ਚੋਜ ਵਿਨਾਣਾ, ਤੇਰੇ ਚੋਜ, ਸਾਰੇ ਪੜੋ ਸਾਰੇ, ਤੇਰੇ ਚੋਜ ਵਿਡਾਣਾ, ਤੇਰੇ ਚੋਜ ਵਿਡਾਣਾ, ਤੇਰੇ ਮੇਰੇ ਸਾਹਿਬਾ, ਤੇਰੇ ਚੋਜ ਵਿਡਾਣਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਤੇਰੇ ਚੋਜ ਵਿਡਾਣਾ, ਮੇਰੇ ਸਾਹਿਬਾ, ਤੇਰੇ ਚੋਜ ਵਿਡਾਣਾ, ਮੇਰੇ ਆਪੇ ਸਾਹ ਆਪੇ ਵਣਜਾਰਾ। ਸਾਹੁ ਦਾ ਅਰਥ ਹੁੰਦਾ ਵੱਡਾ ਸ਼ਾਹੂਕਾਰ, ਤੇ ਵਣਜਾਰੇ ਦਾ ਅਰਥ ਹੁੰਦਾ ਛੋਟਾ ਵਪਾਰੀ। ਜਿਹੜਾ ਆਪ ਹੀ ਉਹ ਸੱਚਾ ਪਾਤਸ਼ਾਹ ਵੱਡਾ ਸ਼ਾਹੂਕਾਰ ਹੈ, ਗੁਰੂ ਰੂਪ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਰੂਪ ਹੈ, ਤੇ ਆਪ ਹੀ ਛੋਟਾ ਵਣਜਾਰਾ, ਗੁਰਸਿੱਖ ਰੂਪ, ਗੁਰਮੁਖ ਰੂਪ, ਸਾਧੂ ਰੂਪ ਹੈ। ਆਪੇ ਸ਼ਾਹੋ, ਆਪ ਹੀ ਵੱਡਾ ਪਾਤਸ਼ਾਹ, ਸੱਚਾ ਪਾਤਸ਼ਾਹ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸ ਪਾਤਸ਼ਾਹ, ਤੇ ਆਪ ਹੀ ਛੋਟਾ ਵਣਜਾਰਾ, ਗੁਰਮੁਖ ਸੰਤ ਜਨ ਹੈ ਜਿਹੜਾ ਨਾਮ ਜਪਾਉਣ ਵਾਲਾ ਹੈ। ਆਪੇ ਸਾਹੋ ਆਪੇ ਵਣਜਾਰਾ, ਆਪੇ ਵਣਜ ਕਰਾਇਆ, ਤੇ ਆਪ ਹੀ ਬਾਣੀ ਦਾ, ਨਾਮ ਦਾ, ਤੇ ਹੋਰ ਜਿਹੜਾ ਵਿਹਾਰ ਚੱਲ ਰਿਹਾ ਸੰਸਾਰ ਦੇ ਵਿੱਚ ਉਹ ਆਪ ਹੀ ਕਰਾ ਰਹੇ ਨੇ ਸੱਚੇ ਪਾਤਸ਼ਾਹ।
ਕਹਿੰਦੇ ਆਪੇ ਧਰਤੀ ਸਾਜੀਅਨ ਪਿਆਰਾ। ਇਹ ਧਰਤੀ ਆਪ ਹੀ ਸੱਚੇ ਪਾਤਸ਼ਾਹ ਨੇ ਸਾਜੀ ਹੈ। ਇਹ ਬਾਹਰਲੀ ਧਰਤੀ ਵੀ ਤੇ ਸਰੀਰ ਨੂੰ ਵੀ ਧਰਤੀ ਕਿਹਾ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ, ਸਰੀਰ ਵੀ ਧਰਤੀ ਹੈ ਤੇ ਬਾਹਰਲੀ ਧਰਤੀ ਸਾਜ ਕੇ ਪਿੱਛੇ ਟੰਕ ਚੜਾਇਆ। ਟੰਕ ਮੈਨੇ ਵੱਟਾ ਤੋਦਨ ਵਾਲਾ, ਚਾਰ ਮਾਸੇ ਦਾ ਵੱਟਾ, ਇਸ ਸਰੀਰ ਨੂੰ ਕੰਟਰੋਲ ਕਰਨ ਲਈ ਤੇ ਇਸ ਧਰਤੀ ਨੂੰ ਕੰਟਰੋਲ ਕਰਨ ਲਈ ਗੁਰਤਵਾਕਰਸ਼ਨ ਦੀ ਸ਼ਕਤੀ ਜਿਹੜੀ ਗ੍ਰੇਸ ਸ਼ਕਤੀ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗ੍ਰੈਵਿਟੀ ਇਨ੍ਹਾਂ ਨੇ ਕਿਹਾ ਸਾਇੰਸ ਵਾਲਿਆਂ ਨੇ, ਤੇ ਸਾਧ ਸੰਗਤ ਜੀ ਮਹਾਰਾਜ ਇਹਨੂੰ ਹੁਕਮ ਕਹਿੰਦੇ ਨੇ, ਭੈ ਕਹਿੰਦੇ ਨੇ, ਭੈ ਵਿਚ ਧਰਤੀ ਦੱਬੀ ਭਾਰ, ਉਸ ਨਿਯਮ ਦੇ ਵਿਚ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਰੂਹਾਨੀਅਤ ਦੇ ਨਿਯਮ ਦੇ ਵਿਚ ਇਹ ਟੰਕ ਚੜਾਇਆ ਹੋਇਆ, ਪਿੱਛੇ ਵੱਟਾ ਉਹਨੂੰ ਪਕੜਿਆ ਹੋਇਆ, ਤੋਲ ਬਰਾਬਰ ਕੀਤਾ ਹੋਇਆ। ਮੇਰੇ ਮਨ ਹਰ ਹਰ ਧਿਆਇ ਸੁਖ ਪਾਇਆ, ਪਹਿਲਾਂ ਅਰਥ ਕਰ ਚੁੱਕੇ ਹਾਂ, ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੇ ਸੁਖ ਉਸ ਹੁਕਮ ਰੂਪ ਦੇ ਸੈਂਟਰ ਤੇ ਜਾ ਕੇ ਸੁਖ ਪ੍ਰਾਪਤ ਕਰ ਲਿਆ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰਪੂਰਾ ਮਿੱਠਾ ਲਾਇਆ ਰਹਾਓ, ਉਹਨਾਂ ਨੂੰ ਨਾਮ ਮਿੱਠਾ ਲੱਗਾ ਹੈ, ਅੰਦਰ ਮਿਠਾਸ ਪੈਦਾ ਹੋ ਗਈ ਉਹਨਾਂ ਗੁਰਸਿੱਖਾਂ ਦੇ ਅੰਦਰ। ਆਪੇ ਧਰਤੀ ਆਪ ਜਲ ਪਿਆਰਾ, ਉਹਦੇ ਵਿਚ ਇੰਨੀ ਸ਼ਕਤੀ ਹੈ, ਉਹਨੇ ਧਰਤੀ ਤੇ ਪਾਣੀ ਇਕੱਠੇ ਕਰ ਦਿੱਤੇ ਨੇ, ਦੋਵੇਂ ਵਿਰੋਧੀ ਨੇ। ਇਹ ਉਹਦੀ ਕੁਦਰਤ ਦੇ ਰੰਗ ਬਿਆਨ ਕਰ ਰਹੇ ਨੇ ਮਹਾਰਾਜ ਤੇ ਦਿਸਦੇ ਨੇ ਸਾਧੂ ਨੂੰ ਜਿਹਦੀ ਅੱਖ ਖੁੱਲ ਗਈ। ਆਹ ਧਰਤੀ ਵੀ ਆਪ ਏ, ਜ਼ਮੀਨ ਵੀ ਆਪ ਏ, ਸਾਰਾ ਇਹਨੂੰ ਆਕਾਰ ਕਹਿ ਪਰਮੇਸ਼ਰ ਨੂੰ। ਆਪਾਂ ਸ਼ੁਰੂ ਵਿਚ ਨਿਰਾਕਾਰ ਦੀ ਤੇ ਆਕਾਰ ਦੀ ਗੱਲ ਕੀਤੀ ਸੀ। ਨਿਰਾਕਾਰ ਰੂਪ ਦੇ ਵਿਚ ਸ਼ਬਦ ਸਰੂਪ ਹੈ ਸੱਚੇ ਪਾਤਸ਼ਾਹ ਜੀ, ਤੇ ਆਕਾਰ ਰੂਪ ਦੇ ਵਿਚ ਜੇ ਕਿਸੇ ਨੇ ਵੇਖਣਾ ਹੋਵੇ ਉਹਨੂੰ ਤਾਂ ਸਗਲ ਸਮੱਗਰੀ ਜਾਂ ਕਾ ਤਨਾ, ਇਹ ਉਹਦਾ ਸਰੀਰ ਹੈ ਸਾਰਾ ਕੁਝ ਜੋ ਦਿਸ ਰਿਹਾ, ਅਸਥੂਲ ਜਿਹੜਾ ਹੈ। ਆਪੇ ਧਰਤੀ ਆਪ ਜਲ ਪਿਆਰਾ, ਜਲ ਉਹਦੇ ਤੋਂ ਸੂਖਸ਼ਮ ਹੈ, ਥੋੜਾ ਜਿਹਾ ਤਰਲ ਹੈ, ਫਿਰ ਜਲ ਸਰੂਪ ਹੈ। ਆਪੇ ਕਰੇ ਕਰਾਇਆ, ਆਪ ਹੀ ਕਰਦਾ ਤੇ ਆਪ ਹੀ ਮਨੁੱਖਾਂ ਦੇ ਰਾਹੀਂ ਹਰ ਇੱਕ ਕਰਮ ਕਰਾ ਰਿਹਾ ਹੈ। ਆਪੇ ਹੁਕਮ ਵਰਤਦਾ ਪਿਆਰਾ, ਹੁਕਮ ਦੇ ਰਾਹੀਂ, ਹੁਕਮ ਦੀ ਵੱਡੀ ਸ਼ਕਤੀ ਦੇ ਰਾਹੀਂ ਉਹ ਸਾਰੇ ਸੰਸਾਰ ਨੂੰ ਉਹਨੇ ਕੰਟਰੋਲ ਕੀਤਾ ਹੋਇਆ ਸ਼ਬਦ ਦੀ ਸ਼ਕਤੀ ਦੇ ਰਾਹੀਂ। ਜਲ ਮਾਟੀ ਬੰਧ ਰਖਾਇਆ, ਉਹਨੇ ਵਿਰੋਧੀ ਸ਼ਕਤੀਆਂ ਨੂੰ ਇਕੱਠਾ ਕੀਤਾ ਹੋਇਆ ਹੈ। ਜਿਵੇਂ ਸਾਡੇ ਸਰੀਰ ਦੇ ਵਿਚ ਅਗਨੀ ਵੀ ਹੈ ਤੇ ਪਾਣੀ ਵੀ ਨੇ, ਤੇ ਦੋਵੇਂ ਇਕੱਠੇ ਨਹੀਂ ਰਹਿ ਸਕਦੇ। ਪਾਣੀ ਹੋਵੇ ਤੇ ਅੱਗ ਬੁੱਝਦੀ, ਅੱਗ ਹੋਵੇ ਤੇ ਪਾਣੀ ਸੁੱਕਦਾ, ਪਰ ਸਰੀਰ ਦੇ ਵਿਚ ਕੰਟਰੋਲ ਕੀਤਾ ਹੋਇਆ ਅਕਾਲ ਪੁਰਖ ਵਾਹਿਗੁਰੂ ਨੇ, ਦੋਵਾਂ ਨੂੰ ਇਕੱਠਾ ਕੀਤਾ ਹੋਇਆ। ਜਲ ਮਾਟੀ ਬੰਧ ਰਖਾਇਆ, ਸਾਰਿਆਂ ਨੂੰ ਵਿਰੋਧੀ ਤੱਤਾਂ ਨੂੰ ਇਕੱਠੇ ਕੀਤਾ ਹੋਇਆ ਸਰੀਰ ਦੇ ਅੰਦਰ। ਆਪੇ ਹੀ ਭਉ ਪਾਏ ਦਾ ਪਿਆਰਾ, ਬੰਨ ਬੱਕਰੀ ਸਿਹੋ ਹੰਡਾਇਆ। ਜਿਵੇਂ ਬੱਕਰੀ ਤੇ ਸ਼ੇਰ ਦੋਵੇਂ ਵਿਰੋਧੀ ਨੇ ਇੱਕ ਦੂਜੇ ਦੇ, ਸ਼ੇਰ ਬੱਕਰੀ ਨੂੰ ਖਾ ਜਾਂਦਾ, ਪਰ ਜਿਹੜੇ ਵਾਹਿਗੁਰੂ ਨੇ ਵਿਰੋਧੀ ਤੱਤ ਬਣਾਏ ਨੇ ਉਹ ਇੱਕ ਦੂਜੇ ਦਾ ਨੁਕਸਾਨ ਨਹੀਂ ਕਰਦੇ, ਇਕੱਠੇ ਹੀ ਰਹਿੰਦੇ ਨੇ। ਉਹਨੇ ਆਪਣੇ ਨਿਯਮ ਦੇ ਵਿਚ ਸਾਰਾ ਕੁਝ ਬੰਨਿਆ ਹੋਇਆ। ਆਪੇ ਕਾਸ਼ਟ ਆਪ ਹਰ ਪਿਆਰਾ, ਆਪ ਹੀ ਉਹ ਲੱਕੜ ਸਰੂਪ ਹੈ, ਬਨਸਪਤੀ ਰੂਪ ਹੈ, ਵਿਚ ਕਾਸ਼ਟ ਅਗਨ ਰਖਾਇਆ, ਔਰ ਲੱਕੜ ਦੀ ਵਿਰੋਧੀ ਹੈ ਜਿਹੜੀ ਬਿਲਕੁਲ ਅੱਗ, ਜਿਹੜੀ ਲੱਕੜ ਨੂੰ ਸਾੜ ਕੇ ਸਵਾਹ ਕਰ ਦਿੰਦੀ ਏ। ਸਾਧ ਸੰਗਤ ਜੀ ਉਸ ਲੱਕੜ ਦੇ ਵਿਚ ਅਗਨੀ ਰੂਪ ਬਣ ਕੇ ਆਪ ਹੀ ਬੈਠਾ ਹੋਇਆ। ਆਪੇ ਹੀ ਆਪ ਵਰਤਦਾ ਪਿਆਰਾ, ਆਪ ਹੀ ਲੱਕੜ ਰੂਪ ਵਿਚ ਵਰਤ ਰਿਹਾ ਤੇ ਆਪ ਹੀ ਅਗਨੀ ਰੂਪ ਵਿਚ ਵਰਤਦਾ ਹੈ। ਭੈ ਅਗਨ ਨਾ ਸਕੈ ਜਲਾਇਆ, ਉਹਦਾ ਭੈ ਸ਼ਬਦ ਦਾ ਇੱਥੇ ਅਰਥ ਹੈ ਉਹਦਾ ਜਿਹੜਾ ਵਾਹਿਗੁਰੂ ਦਾ ਬਣਾਇਆ ਹੋਇਆ ਸਿਸਟਮ ਹੈ, ਨਿਯਮ ਹੈ, ਉਹਦੇ ਭੈ ਕਰਕੇ ਅਗਨ ਨਾ ਸਕੈ ਜਲਾਇਆ, ਅੱਗ ਲੱਕੜ ਨੂੰ ਸਾੜ ਨਹੀਂ ਸਕਦੀ, ਉਹਦੇ ਹੁਕਮ ਵਿਚ ਵਰਤਦੀ, ਭੈ ਦੇ ਵਿਚ ਵਰਤਦੀ ਹੈ। ਆਪੇ ਮਾਰ ਜਵਾਏ ਦਾ ਪਿਆਰਾ, ਗੁਰੂ ਦੇ ਰਾਹੀਂ ਸਿੱਖ ਦੇ ਅੰਦਰੋਂ ਬੁਰਿਆਈਆਂ ਨੂੰ ਮਾਰ ਕੇ ਫਿਰ ਗੁਣਾਂ ਵਾਲਾ ਨਵਾਂ ਜੀਵਨ ਬਖਸ਼ ਦਿੰਦਾ, ਜੀਵ ਨੂੰ ਮਾਰ ਕੇ ਫਿਰ ਜਿਉਂਦਾ ਕਰ ਸਕਦਾ ਹੈ ਪਿਆਰਾ ਵਾਹਿਗੁਰੂ। ਅਕਾਲ ਪੁਰਖ ਸਾਹ ਲੈਂਦੇ ਸਭ ਲਵਾਇਆ, ਉਹਦੇ ਦਿੱਤੇ ਹੋਏ ਸਵਾਸਾਂ ਦਾ ਕੰਟਰੋਲ ਕਰਦਾ। ਜਿਵੇਂ ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ, ਸਾਹ ਲੈ ਰਹੇ ਨੇ ਸਾਰੇ, ਉਹਦੇ ਇਹ ਦਿੱਤੇ ਹੋਏ ਸਵਾਸ ਲੈ ਰਹੇ ਹਨ। ਫਿਰ ਮਹਾਰਾਜ ਕਹਿੰਦੇ ਆਪੇ ਤਾਣ ਦੀਵਾਨ ਹੈ ਪਿਆਰਾ, ਬੜਾ ਸ਼ਕਤੀਸ਼ਾਲੀ ਏ, ਉਹਦੇ ਪਾਵਰ ਏਡੀਆਂ ਵੱਡੀਆਂ ਚੀਜ਼ਾਂ ਨੂੰ ਉਹਨੇ ਆਪਣੀ ਤਾਕਤ ਦੇ ਵਿਚ ਬੰਨਿਆ ਹੋਇਆ। ਆਪੇ ਕਾਰ ਲਾਇਆ ਤੇ ਆਪ ਹੀ ਉਹਦਾ ਦੀਵਾਨ ਜਿਹੜਾ ਕਚਹਿਰੀ ਜਿਹੜੀ ਹੈ
प्रबंध सारा जेड़ा बहुत ही वड्डा है। महाराज सच्चे पातशाह कहिंदे आप ही उन्हें सारयां नूं कार दे विच काम दे विच लाया है। हजूर कहिंदे ने ज्यों आप चलाए त्यों चलिया प्यारे, हे प्यारे वाहगुरु सच्चे पातशाह जिवें तुसीं चलाउंदे हो उवें चलना पैंदा सारयां नूं, उसे हुक्म दे विच चलना पैंदा। ज्यों हर प्रभ मेरे भाया जिवें प्रभु नूं पाउंदा है वो सारी सृष्टि नूं चला रहा, इस तरह की खेड उन्हें बनाई हुई है। आपे जंती जंत है प्यारा, जंती का अर्थ हुंदा है ए साज, ते साज संगत जी जंत, जंत का अर्थ हुंदा है साज, ते जंती का अर्थ हुंदा है साज नूं बजाउण वाला बजंतरी जिहड़ा, जिवें रागी सिंह कीर्तन करदे ने। साज संगत जी इस तरह महाराज कहिंदे जे मनुख नूं गुरु की कृपा नाल ए जिदन ज्ञान की बख्शिश हुंदी है अंतर ज्ञान, तां उस वेले उन्हूं पता लगदा भी आ जिन्ने जीव ने तुरे फिरदे ने जो भी हो रहा है ये सारे बाजियां वर्गे ने, इन्हूं बजाउण वाला वाहगुरू इहदे अंदर बह के बजा रहा। पर दुख इस गल दा भुल यह हो गई कि इस बाजे नूं यह भुल गया भी मैनूं कौन बजा रहा है, इन्हूं इंज लगन लग पिया भी मैं आप ही बज रहा। कदी कोई आप भी बाजा वजदा? आप नहीं बज सकता, वह बजा रहा है वाहगुरु अकाल पुरख जन नानक वज है बजाया, बजाए हुए सारे वजदे ने। यह सिमरन द्वारा दिव्य दृष्टि के खुलन तो बाद जिहड़ी सतवीं दृष्टि है उहदे खुल जाण तो बाद इहदी प्राप्ति हुंदी है। आओ एक बारी हाजरी लवाई समाप्ति करिए सारे। वाहेगुरु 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 वाहेगुरु।